वंश टीवी दे सारे दर्शकों नूं मेरी वालों प्रेम भरी नमस्कार। जय गुरदेव, जय भीम, जय भारत। प्यारे दर्शको, मैं थोड़ा बिशनदास बैंस देश प्रदेश प्रोग्राम लैके थोड़े सामने पेश होया हाँ। और हमेशा की तरह मेरा साथ देने लई मेरे साथी समाज वीकली दे चीफ एडिटर दविंदर चंद्र जी। दविंदर जी, थोड़ा स्वागत है कांशी टीवी दे। थैंक यू वेरी मच जी, मेहरबानी। प्यारे दर्शको, अज असी थोड़े नाल विचार वटांदरा EVM इलैक्ट्रॉनिक वोटिंग इंडिया दे विच जिहदी बहुत बारी गलबात होई है थोड़ी थोड़ी, उहदे बारे थोड़े नाल विचार वटांदरा करांगे। प्रोग्राम शुरू करन तो पहला असी एक दो गल्लां खास थोड़े नाल करनियां चाहुंदे हाँ। वो ये हन कि बड़े ही अफसोस की गल है और भरे मन दे नाल सानू कहना पैंदा है कि कांशी टीवी दे कमेटी दे जिहड़े चेयरमैन हंसराज बंगा जी, तुसी पहला भी सुनिया उन्हां दे जो छोटे भाई सन वो इंडिया गए सी और उत्थे जिहड़ी बीमारी आ उहदे करके उन्हां दा देहांत हो गया। सानू इस गल दा बहुत ही दुख है और असी उन्हां नू अपने वालों श्रद्धांजलि भेंट करते हाँ और परिवार दे लई भी असी अरदास करते हाँ कि उन्हां नू ये भाणा मनण दा बख्शे और उहदी रूह नू भी ये आके शांति बख्शे। और दूसरा असी ये गल कहनी चाहुंदे हाँ कि ओम प्रकाश वाल्मीकि एक बहुत ही इतिहासकार और पोएट और कौमी कवितावां और कौमी इतिहास लिखता सी, जिहड़ा कि तकरीबन 60-65 साल की उम्र का सी। 30 जून 1950 नूं उन्हां दा जन्म होया और 17 तरीक नूं वो चढ़ाई कर गए और उन्हां नूं कुछ होर बीमारी सी, पर उन्हां दी बहुत सारी देन है। असी पंजाब दे विच घट सानू इस गल दा पता, यूपी दे विच बहुत लोग मतलब उन्हें जानते और वर्ल्ड वाइड उन्हां दी ये आ के मनौती है और इंटरनेट ते बहुत सारियां उन्हां दी किताबां और उन्हां दी कवितावां चल रही हैं। असी उन्हां नू भी तह दिल तो श्रद्धांजलि भेंट करते हाँ। कौम नू परिवार नू बहुत बड़ी लॉस है और असी ये उम्मीद रखते हाँ और असी शुभकामनावां परिवार नू भेजते हाँ, उन्हां दे रिश्तेदारां नू भेजते हाँ कि वो इस बहुत बड़ी लॉस दा सदमे दा जो कुछ है मन दे उत्ते झेलण लई उन्हां नू परमात्मा वाहिगुरु जो भी है उन्हां नू तंदुरुस्ती बख्शे। और नाल ही अज खबर आई है कि जिहड़ी यूपी दी चीफ मिनिस्टर रही 4 दफा और इसलिए भी BSP दी लीडर है कुमारी भैन मायावती, उन्हां दे फादर मानयोग प्रभु दयाल जी वो अज चलाना कर गए और वो 95 साल दे सन। और उन्हां दी हिस्ट्री जिन्हां ने पढ़ी है तां असी ये समझते हाँ कि उन्हां वर्गा फादर बाप हर एक नूं मिले। जो अज कुमारी मायावती है ये उन्हां करके है। असी उन्हां नूं हार्दिक तह दिल तो उन्हां नूं ये श्रद्धांजलि भेंट करते हाँ। उन्हां दी बहुत कुर्बानी है और उन्होंने ही सारा कुछ करके कुमारी मायावती नूं जो कुछ वो अज है उन्हूं बनाउण विच उन्हां दा बहुत बड़ा हथ है। और दविंदर जी, तुसी हाँ जी की कहना? जदों तुसी क्या बहुत मतलब दुख भरिया समां जी अज जसविंदर कुमार जी जिहड़े बंगा साहब दे भाई साहब सी उन्हां दा अचानक देहांत हो गया जिहड़ा 15 तरीक नूं। हाँ जी, सो बहुत अफसोस हैगा। मैं सारे परिवार दे दुख विच शरीक हुंदा और आस करदा वी उन्हां नूं इह सदमा जिहड़ा सहण दी ताकत मिले। हाँ जी, दुख वाली गल है, बहुत अचनचे जिहड़ा कोई इहो जिहा हो जाणा। बाकी जिदा तुसीं मायावती दे पिता जी की गल की हैगी प्रभुदास जी जी, तो उन्हां दा अज ही देहांत होया हैगा जी और 95 साल की उन्हां दी उम्र सीगी। हाँ जी,
और तुहानू पता कि छोटी जी पोस्ट ऑफिस दे विच छोटी जी नौकरी दे करदे सीगे और उहदे बावजूद भी उन्होंने अपने बच्चों को कामयाब किया हैगा। स्पेशली मायावती जी अपने सामने और उन्होंने इन्ना बहुत काम किया हैगा, सो उन्हों का भी आपां अफसोस करते हैं। ओम प्रकाश वाल्मीकि जी तुसीं गल करदे सीगे जी, ते एक्चुअली उन्हां दा जिहड़ा जन्म हैगा उह 30 जून 1950 नूं होया सी और उन्हां दा जिहड़ा देहांत हो गया सीगा परिनिर्वाण हो गया सी उह 17 नवंबर 2013 नूं हो गया सीगा। अज तों 7 साल पहलां मतलब परसों उन्हां दी जिहड़ी सीगी बरसी सीगी, सो इस करके उन्हां नूं आपां सॉरी याद करदे हां जी, करके उह इक साडे पूरे समाज में एक यहोजा लिखारी सीगे साहित्यकार सीगे जिन्होंने अपना नाम बहुत रोशन किया और बहुत टंबवां जिहड़ा सच्चाई जिहड़ी हकीकत अपने समाज की हैगी आ उहनूं उजागर किया और बहुत सारा काम किया हैगा उन्होंने और लोग और मतलब कल दलित समाज ही नहीं उन्होंने सारी दुनिया जी है बाकी समाज भी उन्होंने लिखतों सलाम करते हैं और इदा मनिया जाता कि जेडे साहित्य समंदर दे वैच वो एक जिदा लाइट हाउस होंदा इस तरीके नाल करके वो जाने जाते हैं। सो उन्होंने भी याद करते हैं और उन्होंने श्रद्धांजलि देंगे। मेरे को एक उन्होंने कविता जी मैं साझी करना चाहता जी, बहुत है बहुत बहुत सारिया मैं छोटी जी उन्होंने जी काफ़ी फेमस हैगी मैं चाहता कि अपने दर्शकों नाल साझी की जाए। वह शीर्षक हैगा ठाकुर का कुआं, बहुत फेमस है छोटी जी हैगी। कहते चूल्हा मिट्टी का मिट्टी तालाब की, चूल्हा मिट्टी का मिट्टी तालाब की तालाब ठाकुर का, चूल्हा मिट्टी का मिट्टी तालाब की तालाब ठाकुर का, भूख रोटी की भूख रोटी की रोटी बाजरे की, बाजरा खेत का खेत ठाकुर का, चूल्हा मिट्टी का मिट्टी तालाब की तालाब ठाकुर का, भूख रोटी की रोटी बाजरे की, बाजरा खेत का खेत ठाकुर का, बैल ठाकुर का हल ठाकुर का, बैल ठाकुर का हल ठाकुर का, हल की मूठ पर हथेली अपनी फसल ठाकुर की, बैल ठाकुर का हल ठाकुर का, हल की मूठ पर हथेली अपनी फसल ठाकुर की, कुआं ठाकुर का पानी ठाकुर का, कुआं ठाकुर का पानी ठाकुर का, खेत खलिहान ठाकुर के, गली मोहल्ले ठाकुर के, फिर अपना क्या है। कुआं ठाकुर का पानी ठाकुर का, खेत खलिहान ठाकुर के, गली मोहल्ले ठाकुर के, फिर अपना क्या है। गांव, शहर, देश, फिर अपना क्या। गांव, शहर, देश। बहुत बड़ा सवाल छड़ दिया, बहुत कमाल दी है, बहुत कमाल दी, थोड़े जे लफ्ज़ां च बहुत कुछ उन्होंने बन के और पूरे समाज लिए सोचने वाली गल हैगी है कि साडा की है, असी कित्थे हैं, बहुत डूंगी गल। और खास करके जब आप देखते हैं कुछ बंदियां ने, कुछ साथियों ने, कुछ परिवार ने तरक्की की हैगी है, बहुत चंगी गल हैगी है, गांह होर भी होनी चाहिए है। बिल्कुल बिल्कुल, पर जो संविधान नहीं सी तो एग्जैक्टली आही हाल से बिल्कुल है ना, और हाले भी जड़ा बहुत सारे अपने पिंडा दे विच इलाकों दे विच हाल यही है। तो इस तरीके मतलब वह डूंगाई तक लिखते सके ईजी शब्दों के सौखे। थैंक यू दविंदर जी, वेरी नाइस प्रजेंटेशन। प्यारे दर्शको, असी ये है कि कई दफ़ा गलबात हुई हैगी इलैक्शन बारे भारत दे विच वोटा जदों आउंदियां असी उदों ही चेता करते हैं और चेता भी क्यों ना करिए, क्योंकि एक इहो जिहा सदमा हैगा जिहड़ा कि असी उहदी बार बार चर्चा करते हैं और हर बार बार उस सदमे नूं सानूं सहना पैंदा हैगा, और वह है कि EVM दी मशीन भारत के विधान के भारत के जिन्हें भी नागरिक है अडल्ट हैं उन्होंने वोट पाने का बराबर हक है। बाबा साहब ने जिहड़ा हक है विधान के कानूनी दिता सारे नूं बराबर दिता, बराबरता दिती वोट के जमहूरीयत दे विच हिस्सा लैण दा, पर वह जिहड़ी वोट हैगी आ कुछ सालां तक तो यह आ कि सानूं अनपढ़ता करके गरीबी करके सानूं दबाई रखिया, वो जिहड़ी वोट की असी कीमत उस तरह नहीं समझ सके। जदों सानूं समझ आउण लगी तां इन्हां ने एक होर शोशा कढ लिया,
वो ये आ कि एक मशीन वह बटन दबो जी, सानू सारे सहूलत हो जाती, थानू बटन दबण की सहूलत हो जाती है और सानू गिनती करन की सहूलत हो जाती है। सब तो पहला ये जी ई वी एम हैगी 1977 दे विच भारत दे विच आई, उदों कांग्रेस का रूल सीगा और कोई ज़्यादा यदि वरतों नहीं की गई, तजर्बे किए गए आस्ता आस्ता, खास तौर पर कुछ स्टेटा के साउथ के केरला दे विच और तजर्बे अलग अलग सूबे दे विच किए गए और सब तो ज़्यादा यह आ कि 84 दे विच इनू आस्ता आस्ता ज़्यादा बधाई गए और उस तो बाद कि जिसले लोगों ने ये ऑब्जेक्शन करना शुरू किया और ऑब्जेक्शन अपोजिशन पार्टियां कर दियां सन, कांग्रेस जिहड़ी इंट्रोड्यूस कर दी सी उस टाइम ते, इन्होंने 84 दे विच इलैक्शन दे विच खास तौर पर पूरे पार्लीमेंट दे इलैक्शन च नहीं, थोड़ियां गिणियां मिणियां सीटां दे उत्ते जां सूबियां दे विच इहनू इंट्रोड्यूस किया, पर अपोजिशन जिहड़ी सीगी उह इहदे नाल बिल्कुल सहमत नहीं सीगी। अपोजिशन किहड़ी सीगी, उहदे विच अजकल दी बीजेपी जिहड़ी आ उस टाइम ते जनसंघ हुंदी सी, ये भी मुखालफत करती थी और जड़ियाँ कम्युनिस्ट पार्टियां या जड़ियाँ दूसरियां उस टाइम ते बीएसपी है नहीं सी, उस टाइम ते रिपब्लिकन पार्टी सी या जड़ियाँ भी पार्टियां सी मुखालफत दियां, उन्होंने सारे ने रल के सुप्रीम कोर्ट के जाके इनू चैलेंज भी किया और सुप्रीम कोर्ट ने इनू बिल्कुल अदला बदली नहीं की। उन्होंने कहा कि थोड़ा जिहड़ा हैगा एवं शक हैगा कि ये मशीन जिहड़ी हैगी आ ये सही काम कर रही हैगी आ। और उस तो बाद ये है कि 1988 दे विच इंदिरा गांधी तो बाद राजीव गांधी की हुकूमत आई, उन्हें इनू जिसले लागू ज़्यादा किया और ये है कि सुप्रीम कोर्ट ने यह कह दिता भी नहीं ये अनकॉन्स्टिट्यूशनल है और उन्हें की किया कि कॉन्स्टिट्यूशन की जिहड़ी धारा सीगी उन्हों ही प्यारे दर्शकों बदल दिता। वो की हैगी कॉन्स्टिट्यूशन की धारा हैगी कहिंदे आरपी एक्ट हैगा, वो आरपी एक्ट जिहड़ा 1989 दे विच उन्हों बदलिया गया रिप्रजेंटेशन ऑफ पीपल्स एक्ट, जिहदे अंडर यह आ कि गरंटी आ जिहड़ा भी अडल्ट हो जाता उन्हों वोट पाउण दा हक जिहड़ा उहदा एक कॉन्स्टिट्यूशनल राइट हैगा और उन्हों अमेंडमेंट इन्होंने उन्होंने करके और ये जिहड़ा हैगा ई वी एम इहनू चालू रखिया। हैलो जी जय गुरदेव जय भीम कौर ते कित्तो साहब जी। हैलो जी जय गुरदेव जय भीम जी जय गुरदेव जी की हाल चाल ठीक ठाक है जी? बिल्कुल ठीक है प्रेम जी। हाँ जी जी पहले तो मैं अपने हंसराज बंगा जी के ब्रदर का बहुत उन्होंने अफसोस हैगा जी, बहुत माड़ा होया। तो दूसरा जो साडे वाल्मीकि सोम प्रकाश जी उन्होंने भी सदी भी विछोड़ा दे गए, दूसरा साडे भैन कुमारी मायावती जी के पिता जी वो भी सानू विछोड़ा दे गया, क्योंकि देखो उन्होंने किन्ना मतलब उन्होंने अपनी मेहनत करके मजदूरी करके उन्होंने पालिया पढ़ाया लिखाया, अज वो इस स्टेज पर पहुंची है जिहड़ी कि एक देश की मनी हुई लीडर है। तो इस करके बच्चों जिहड़ा है पढ़ाना बहुत जरूरी है, तो ताइयों असी अपने देश की साडी जिहड़े बच्चे है वह बागडोर संभाल सकते हैं जी जी। लेकिन अज जिहड़ी ई वी एम मशीन है ना वो सानू सारयां नू धोखा दे रही है बिल्कुल, तो ई वी एम मशीन के नाल ही यह जी अच्छ बहुजन अपने बी एस पी आता बहुत बड़ा नुकसान हो रहा, तो बीजेपी जी बहुत अगे बढ़ गई है, उन्होंने सारा कुछ एक ई वी एम मशीन के नाल ही अपनी राजगद्दी स्थापित करके सारा देश बेच दिता बिल्कुल बिल्कुल। तो हूँ इन्होंने एयरपोर्ट बेच दते आ बेचने शुरू कर दते आ, फिर एल आई सी बेचनी बिक जाएगी, जिहड़ा महकमा है कि गौरमेंट का अदारा है जिहड़ा कि इन्होंने नहीं बेचिया, रेलवे बेच दी ट्रैक बेच दते हो छड़िया की इन्होंने, क्योंकि इस वेल भारत जिहड़ा साडा बहुत एक बहुत गिरावट वाल जा रहा है, इस करके साडे लोगों को चाहिए क्योंकि साडे लोग जिहड़े आपस विच इन्हों अपने आने वाले बच्चों के जिहड़ी इन्हों की होने वाली जी हालत है वो तरस नहीं आ रहा अपने बच्चों के, उन्हों का भविख की होएगा क्योंकि इस वे किसी को नहीं मिल रही। हाँ जी, तो अगर किसी ने डॉक्टर या होर कुछ बनना हो पहले तो उन्होंने दाखला नहीं मिलता, अगर दाखला मिलता तो उन्होंने 60-70 लाख रुपया पहले उन्होंने वो फीस है बिल्कुल, केड़ा गरीब आदमी वो इतनी फीस दे के
ਇੱਥੋਂ ਤੱਕ ਪਹੁੰਚ ਸਕਦਾ ਜੀ ਜੀ ਕਿ ਇੱਕ ਭ੍ਰਿਸ਼ਟਾਚਾਰ ਇੰਨਾ ਚਾਰ ਉੱਥੇ ਵਧਿਆ ਭ੍ਰਿਸ਼ਟਾਚਾਰ ਕਿ ਬਹੁਤ ਗਰੀਬ ਆਦਮੀ ਨੂੰ ਕੋਈ ਪੁੱਛਦਾ ਉੱਥੇ ਕੋਈ ਨਹੀਂ ਜੀ ਲੇਕਿਨ ਸਾਡੇ ਲੋਕ ਕੰਨਾਂ ਦੇ ਵਿੱਚ ਉਂਗਲ ਕੁੰਮ ਕਰਨ ਦੀ ਕੀ ਸੁੱਤੇ ਪਏ ਆ ਜੀ ਹਾਲੇ ਉਹ ਵੀ ਕਦੇ ਉੱਠ ਖੜਦਾ ਸੀ ਲੇਕਿਨ ਸਾਡੇ ਲੋਕ ਤਾਂ ਇਹਨਾਂ ਨੇ ਪਤਾ ਨਹੀਂ ਕੀ ਖਾਧਾ ਆ ਇਹਨਾਂ ਨੂੰ ਕੋਈ ਜਾਗ ਹੀ ਨਹੀਂ ਆ ਰਹੀ ਤੇ ਇਸ ਕਰਕੇ ਸਾਡੇ ਜਿਹੜਾ ਸਮਾਜ ਆ ਨਾ ਇਹਨੂੰ ਈਵੀਐਮ ਮਸ਼ੀਨਾਂ ਤੇ ਜ਼ਿਆਦਾ ਇਹਨੂੰ ਖਤਮ ਕਰਨ ਲਈ ਜ਼ੋਰ ਪਾਉਣਾ ਚਾਹੀਦਾ ਔਰ ਬਾਹਰਲੀਆਂ ਗੌਰਮੈਂਟਾਂ ਔਰ ਇੰਟਰਨੈਸ਼ਨਲ ਗੌਰਮੈਂਟ ਯੂਨਾਈਟਿਡ ਨੇਸ਼ਨ ਦੇ ਵਿੱਚ ਇਹ ਜਿਹੜਾ ਹੈਗਾ ਮੁੱਦਾ ਰੱਖਣਾ ਚਾਹੀਦਾ ਕਿ ਸਾਡੇ ਭਾਰਤ ਦੇ ਵਿੱਚ ਇੱਕ ਤਾਂ ਧਰਮ ਦੇ ਨਾਲ ਉੱਥੇ ਬਹੁਤ ਖਲਵਾੜ ਹੋ ਰਿਹਾ ਬਿਲਕੁਲ ਛੋਟੇ ਛੋਟੇ ਲੋਕ ਨੇ ਜਿਹੜੇ ਉਹਨਾਂ ਦੇ ਇੰਨੇ ਅੱਤਿਆਚਾਰ ਹੋਏ ਕਿਤੇ ਨਾ ਜਿੰਨੇ ਵੀ ਦਲਿਤ ਨੇ ਹੋਰ ਸਿੱਖ ਸਮਾਜ ਨੇ ਮੁਸਲਿਮ ਨੇ ਸਾਰਿਆਂ 'ਤੇ ਅੱਤਿਆਚਾਰ ਹੋ ਰਿਹਾ ਹੈਗਾ ਆ ਇਸ ਕਰਕੇ ਇਹ ਜਿਹੜੀ ਬੀਜੇਪੀ ਗੌਰਮੈਂਟ ਆ ਇਹ ਹਿੰਦੂਤਾ ਲਿਆਉਣਾ ਚਾਹੁੰਦੀ ਆ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਖਤਮ ਕਰਕੇ ਔਰ ਹੁਣ ਖਤਮ ਕਰਕੇ ਮਨੁ ਸਿਮਰਤੀ ਲਿਆਉਣਾ ਚਾਹੁੰਦੇ ਆ ਲੇਕਿਨ ਜਿਹੜੀ ਮਨੁ ਸਿਮਰਤੀ ਆ ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ ਸਾਡੇ ਲੋਕਾਂ ਨੂੰ ਉਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ ਹੁਣ ਇਸ ਵੇਲੇ ਇਕੱਲੇ ਇਕੱਲੇ ਕਰਕੇ ਹੁਣ ਕਿਸਾਨਾਂ ਦੇ ਦੁਆਲੇ ਹੋਏ ਆ ਉਹ ਤੋਂ ਬਾਅਦ ਫਿਰ ਇਹਨਾਂ ਨੇ ਦੂਸਰਿਆਂ ਲੋਕਾਂ ਦੇ ਦੁਆਲੇ ਹੋ ਜਾਣਾ ਇਕੱਲੇ ਇਕੱਲੇ ਨੂੰ ਕਰਕੇ ਇਹਨਾਂ ਨੇ ਕੁੱਟਣਾ ਤੇ ਮਾਰਨਾ ਜਦੋਂ ਤੱਕ ਸਾਡਾ ਜਿਹੜਾ ਇਹ ਸਮਾਜ ਆ ਨਾ ਜਿਹਨੂੰ ਅਸੀਂ ਬਹੁਜਨ ਸਮਾਜ ਕਹਿੰਦੇ ਹਾਂ ਇਹ ਜਾਤਾਂ ਪਾਤਾਂ ਵਿੱਚ ਇਹਨਾਂ ਨੇ ਵੰਡ ਦਿੱਤਾ ਇਹ ਰਲ ਕੇ ਬੈਠ ਨਹੀਂ ਸਕਦਾ ਪਰ ਇਹਨਾਂ ਨੂੰ ਬੈਠਣਾ ਜ਼ਰੂਰ ਪੈਣਾ ਆ ਚਾਹੇ ਅੱਜ ਬਹਿ ਜਾਣ ਚਾਹੇ ਕੱਲ੍ਹ ਨੂੰ ਬਹਿ ਜਾਣ ਅਤੇ ਬਜਾਏ ਅਸੀਂ ਧਾਰਮਿਕ ਸਥਾਨਾਂ ਦਾ ਪਿੱਛਾ ਛੱਡ ਕੇ ਸਾਨੂੰ ਇੱਕ ਉਸ ਪਾਰਲੀਮੈਂਟ ਵੱਲੋਂ ਬਾਬਾ ਸਾਹਿਬ ਦੀ ਜਿਹੜੀ ਉਂਗਲੀ ਜਾਂਦੀ ਹੈ ਨਾ ਉਸ ਇਸ਼ਾਰੇ ਨੂੰ ਸਮਝਣਾ ਚਾਹੀਦਾ ਕਿ ਬਾਬਾ ਸਾਹਿਬ ਸਾਨੂੰ ਅੱਜ ਤੋਂ 70 ਸਾਲ ਪਹਿਲਾਂ ਕੀ ਦੱਸ ਕੇ ਗਏ ਸੀਗੇ ਜਦੋਂ ਤੱਕ ਅਸੀਂ ਇਹ ਨਹੀਂ ਸਮਝਾਂਗੇ ਉਦੋਂ ਤੱਕ ਸਾਡਾ ਭਾਰਤ ਜਿਹੜਾ ਉਹ ਕਦੇ ਵੀ ਅੱਗੇ ਨਹੀਂ ਆ ਸਕਦਾ ਅਤੇ ਜ਼ਿਆਦਾ ਤੁਹਾਡਾ ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ ਜੀ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਜੈ ਭੀਮ ਜੈ ਭਾਰਤ ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਦੇਖੋ ਜਿਹੜਾ ਹੇਰਾਫੇਰੀ ਹੋ ਰਹੀ ਆ ਵੋਟਾਂ ਦੀ ਵੋਟਾਂ ਦੀ ਚੋਰੀ ਹੋ ਰਹੀ ਆ ਆਪਾਂ ਨੂੰ ਇਹ ਵੀ ਇਤਰਾਜ਼ ਹੈ ਕਿ ਜਿਹੜੇ ਉੱਥੇ ਦੀਆਂ ਆਪੋਜੀਸ਼ਨ ਪਾਰਟੀਆਂ ਹੈਗੀਆਂ ਉਹ ਮੂਹਰੇ ਹੋ ਕੇ ਜਿੱਦਾਂ ਉਹਨਾਂ ਲੀਡ ਕਰਨਾ ਚਾਹੀਦਾ ਵਿਰੋਧ ਤਾਂ ਕਰਨੀ ਚਾਹੀਦੀ ਆ ਬਿਲਕੁਲ ਉਸ ਤਰੀਕੇ ਨਾਲ ਬਿਲਕੁਲ ਨਹੀਂ ਕਰ ਰਹੇ ਬਿਲਕੁਲ ਉਹ ਲੋਕ ਚਾਹੁੰਦੇ ਆ ਕਿ ਕੁਛ ਹੋਣਾ ਚਾਹੀਦਾ ਉਹ ਲੋਕ ਲੀਡਰਸ਼ਿਪ ਤੋਂ ਜਿਹੜੀ ਹੈਗੀ ਆ ਮਾਯੂਸ ਹੋ ਰਹੇ ਸਾਰੇ ਉਹ ਚਾਹੇ ਕੋਈ ਵੀ ਆਪੋਜੀਸ਼ਨ ਦੀ ਪਾਰਟੀ ਆ ਪਰ ਜਿਹੜੀਆਂ ਸਵਰਨ ਪਾਰਟੀਆਂ ਹੈਗੀਆਂ ਜਿਹਨਾਂ ਦੇ ਮੁਖੀ ਸਵਰਨ ਹੈਗੇ ਆ ਨਾ ਕਰਕੇ ਉਹਨਾਂ ਨੇ ਤਾਂ ਕਰਨੀ ਨਹੀਂ ਹੈਗੀ ਨਹੀਂ ਕਰਕੇ ਉਹਨਾਂ ਨੂੰ ਪਤਾ ਕਿ 3.5% ਹੈਗੇ ਉਹ ਉਹ 3.5% ਆ ਉਹ ਵੋਟਾਂ ਦੇ ਨਾਲ ਜਿੱਤ ਨਹੀਂ ਸਕਦੇ ਉਹ ਘਬਰਾ ਕਰਕੇ ਜਿੱਤ ਸਕਦੇ ਹੈਗੇ ਆ ਔਰ ਚਾਹੇ ਉਹ ਕਾਂਗਰਸ ਵਿੱਚ ਆ ਚਾਹੇ ਉਹ ਬੀਜੇਪੀ ਵਿੱਚ ਆ ਚਾਹੇ ਉਹ ਕਮਿਊਨਿਸਟ ਪਾਰਟੀਆਂ ਵਿੱਚ ਹੈਗੀ ਉਹਨਾਂ ਦੇ ਹੈੱਡ ਜਿਹੜੇ ਆ ਨਾ ਉਹ ਸਾਰਿਆਂ ਨੂੰ ਪਤਾ ਉਹ ਸਾਰੇ ਬ੍ਰਾਹਮਣਵਾਦੀ ਆ ਬ੍ਰਾਹਮਣ ਹੈਗੇ ਆ ਔਰ ਉਹ ਪਾਵਰ ਚ ਰਹਿਣਾ ਚਾਹੁੰਦੇ ਆ ਬਿਲਕੁਲ ਉਹਨਾਂ 'ਚ ਕਿਸੇ ਵੀ ਪਾਰਟੀ ਕਿ ਡਜ਼ਨਟ ਮੈਟਰ ਕਿਹੜੀ ਪਾਰਟੀ ਦਾ ਹੈਗਾ ਆ ਪਰ ਉਹ ਸਾਰੇ ਇੱਕੋ ਹੀ ਹੈਗੇ ਆ ਸੋ ਉਹ ਆਪਣੇ ਹੱਥ 'ਚ ਕੰਟਰੋਲ ਰੱਖਣਾ ਚਾਹੁੰਦੇ ਆ ਅਸੀਂ ਤਾਂ ਇਸ ਕਰਕੇ ਪਰ ਜਿਹੜੀ ਲੜਾਈ ਹੈਗੀ ਆ ਲੜਾਈ ਵੋਟ ਦੀ ਆ ਸਾਡੀ ਵੋਟ ਦੀ ਆ ਜੀ ਜਿਹਨਾਂ ਕੋਲ ਵੋਟ ਦਾ ਹੱਕ ਆ ਜਿਹੜੇ ਭਾਰਤ ਦੇ ਨਾਗਰਿਕ ਆ ਉਹਨਾਂ ਨੂੰ ਵੋਟ ਦਾ ਹੱਕ ਮਿਲਿਆ ਆ ਸੰਵਿਧਾਨ ਉਹਨਾਂ ਨੂੰ ਵੋਟ ਦਾ ਹੱਕ ਦਿੰਦਾ ਬਿਲਕੁਲ ਸੋ ਲੜਾਈ ਸਾਡੀ ਆ ਵੋਟ ਸਾਡੀ ਚੋਰੀ ਹੁੰਦੀ ਹੈ ਅਤੇ ਜਿਹੜਾ ਸਮਾਜ ਹੈਗਾ ਸਮਾਜ ਨੂੰ ਇਕੱਠੇ ਹੋ ਕੇ ਉਹਦੇ ਲਈ ਲੜਨਾ ਚਾਹੀਦਾ ਉਹਦੇ ਲਈ ਜੱਦੋ ਜਹਿਦ ਕਰਨੀ ਚਾਹੀਦੀ ਆ ਆਪ ਸੜਕਾਂ 'ਤੇ ਆਉਣਾ ਚਾਹੀਦਾ ਤੁਹਾਨੂੰ ਪਤਾ 2018 ਦੇ ਵਿੱਚ ਜਿਹੜਾ 2 ਅਪ੍ਰੈਲ ਨੂੰ ਮਤਲਬ ਜੋ ਭਾਰਤ ਬੰਦ ਕੀਤਾ ਸੀ ਉਹ ਸਿਰਫ ਜਿਹੜਾ ਆਪਣੇ ਸੀਗਾ SC ST ਐਟਰੋਸਿਟੀ ਐਕਟ ਜਿਹੜਾ ਸੀਗਾ ਉਹਨੂੰ ਬੰਦ ਕੀਤਾ ਸੀ ਔਰ ਉਹਦੇ ਵਿੱਚ ਜ਼ਿਆਦਾ ਜਿਹੜੇ ਦਲਿਤ ਲੋਕਾਂ ਨੇ ਭਾਗ ਲਿਆ ਸੀ ਬਿਲਕੁਲ ਔਰ ਉਹਦੇ ਨਾਲ ਹੀ ਸਾਰਾ ਭਾਰਤ ਬੰਦ ਹੋ ਗਿਆ ਸੀ ਹਾਂਜੀ ਔਰ ਜੇ ਅਸੀਂ ਕਹਿੰਦੇ ਬਹੁਜਨ ਸਮਾਜ ਜਿਹੜਾ ਹੈਗਾ SC ST OBC ਐਂਡ ਅਦਰ ਮਾਈਨੋਰਟੀ ਕਮਿਊਨਿਟੀਜ਼ ਜਿਹੜੀਆਂ ਹੈਗੀਆਂ ਜੇ ਸਾਰੇ ਇਕੱਠੇ ਹੋਣ ਸਾਰਾ ਭਾਰਤ ਬੰਦ ਕੀਤਾ ਜਾ ਸਕਦਾ ਔਰ ਉਹਨੂੰ ਉਦੋਂ ਤੱਕ ਬੰਦ ਕੀਤਾ ਰੱਖਿਆ ਜਾ ਸਕਦਾ ਜਦੋਂ ਤੱਕ ਸਰਕਾਰ ਇਹ ਨਹੀਂ ਮੰਨ ਜਾਂਦੀ ਕਿ ਅਸੀਂ ਜਿਹੜੇ ਬੈਲਟ ਪੇਪਰ ਨਾਲ ਇਲੈਕਸ਼ਨ ਕਰਾਵਾਂਗੇ ਔਰ ਨਵੀਂ ਸਰਕਾਰ ਚੁਣੀ ਜਾਊਗੀ ਸਰਕਾਰ ਤਾਂ ਲੋਕਾਂ ਨੇ ਚੁਣਨੀ ਆ ਪਰ ਜਿਹੜੀ ਵੋਟ ਆ ਵੋਟ ਦਾ ਸਿਸਟਮ ਸਹੀ ਹੋਣਾ ਚਾਹੀਦਾ ਹੈਗਾ ਦੇਖੋ ਇਹ ਹੈਲੋ ਜੀ ਜੈਗਰਦੇਵ ਜੈ ਪੀ ਕੌਣ ਦੇ ਕਿੱਥੋਂ ਸਾਹਿਬ ਜੀ ਹੈਲੋ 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 ਪਹਿਲੀ ਤਾਂ ਗੱਲ ਹੈ ਤੁਹਾਡੇ ਨਾਲ ਚੰਦਨ ਸਾਹਿਬ ਬੈਠੇ ਨੇ ਹਾਂਜੀ ਇਹਨਾਂ ਨੂੰ ਮੈਂ ਬੜੀ ਅੱਛੀ ਤਰ੍ਹਾਂ ਜਾਣਦਾ ਕਿਉਂਕਿ ਅਸੀਂ ਇੱਕ ਬਾਜ਼ਾਰ ਵਿੱਚ ਇਕੱਠੇ ਲੰਡਨ ਗਏ ਕੌਣ ਸਾਹਿਬ ਹਾਂਜੀ ਨਾ ਕੀ ਭਾਅ ਜੀ ਉਹ ਕੋਚ ਇਕੱਠੇ ਬੈਠੇ ਸੀ ਸੂਰਤ ਸਾਂਝ
ਅੱਛਾ ਨਨੀਤ ਤੋਂ ਆਇਆ ਸੀ ਮੈਂ ਤੁਹਾਡੇ ਮਜ਼ਾਰੇ ਤੇ ਜਾਣ ਲਈ ਲੰਡਨ ਤੇ ਬਰਮਿੰਘਮ ਤੋਂ ਗਏ ਸੀ ਕੋਚ ਬੈਠੇ ਅੱਛਾ ਕੀ ਕਹਿਣਾ ਚਾਹੁੰਦੇ ਆ ਹਾਂਜੀ ਕੀ ਕਹਿਣਾ ਚਾਹੁੰਦੇ ਆ ਕਹਿਣਾ ਇਹ ਚਾਹੁੰਦੇ ਹੈਗੇ ਕਿ ਕਾਫੀ ਕੁਛ ਤੁਸੀਂ ਚੰਗੀਆਂ ਗੱਲਾਂ ਕਰਦੇ ਹੋ ਤੁਸੀਂ ਆਪਣੇ ਚੈਨਲ ਦੇ ਉੱਤੇ ਹਾਂਜੀ ਹਾਂਜੀ ਮੈਂ ਬਹੁਤਾ ਆਪਣੇ ਆਪ ਨੂੰ ਐਡਵਰਟਾਈਜ਼ ਨਹੀਂ ਕਰਨਾ ਚਾਹੁੰਦਾ ਓਦਾਂ ਆ ਵੀ ਮੈਂ ਇੰਡੀਅਨ ਵਰਕਰ ਐਸੋਸੀਏਸ਼ਨ ਨੂੰ ਪ੍ਰੈਜੈਂਟ ਕਰਦਾ ਭਾਜੀ ਅਸੀਂ ਗੱਲ ਐਡਵਰਟਾਈਜ਼ ਨਹੀਂ ਕਰ ਅਸੀਂ ਇਸ਼ੂ ਤੇ ਗੱਲ ਕਰ ਰਹੇ ਹਾਂ ਮੁੱਦੇ ਤੇ ਆਪਣੇ ਆਪ ਨੂੰ ਕੀ ਕਹਿਣਾ ਚਾਹੁੰਦੇ ਆ ਤੁਸੀਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਾਤ ਪਾਤ ਦਾ ਮਸਲਾ ਜਿਹੜਾ ਹਿੰਦੁਸਤਾਨ ਦੇ ਵਿੱਚ ਆ ਜੀ ਇਹ ਤਦ ਖਤਮ ਹੋਏਗਾ ਹਾਂਜੀ ਜਦ ਤੱਕ ਗਰੀਬ ਮਜ਼ਦੂਰ ਕਿਸਾਨ ਤੇ ਜਿਹੜੇ ਜਾਤ ਪਾਤ ਦੇ ਸ਼ਿਕਾਰ ਲੋਕ ਨੇ ਉਹ ਸਾਰੇ ਇਕੱਠੇ ਨਹੀਂ ਹੋ ਜਾਂਦੇ ਬਿਲਕੁਲ ਬਿਲਕੁਲ ਸਹੀ ਗੱਲ ਕਿਉਂਕਿ ਜਿਹੜੇ ਜਿਹੜੇ ਲੋਕ ਜਾਤ ਪਾਤ ਕਰਦੇ ਨੇ ਜਾਂ ਜਿਹੜੇ ਲੋਕ ਜਾਤ ਪਾਤ ਨੂੰ ਮੁਕੰਮਲ ਤੌਰ ਤੇ ਰੱਖਣਾ ਚਾਹੁੰਦੇ ਨੇ ਜੀ ਉਹੀ ਦੁਸ਼ਮਣ ਗਰੀਬ ਕਿਸਾਨ ਤੇ ਮਜ਼ਦੂਰਾਂ ਦੇ ਨੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਇਸ ਕਰਕੇ ਸਾਨੂੰ ਇਸ ਪਾਸੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਮੈਂ ਡਾਕਟਰ ਅੰਬੇਦਕਰ ਨੂੰ ਵੀ ਪੜ੍ਹਿਆ ਹੈਗਾ ਮੈਂ ਉਸ ਦਿਨ ਇੱਕ ਦਿਨ ਮੈਂ ਆਪਣੇ ਆਇਆ ਸੀ ਤੁਹਾਡੇ ਪ੍ਰੋਗਰਾਮ ਦੇ ਵਿੱਚ ਉਹ ਕਿਤਾਬ ਮੈਂ ਮੋਹਰੇ ਰੱਖੀ ਸੀਗੀ ਐਨਾਲਾਈਜ਼ੇਸ਼ਨ ਆਫ ਕਾਸਟ ਹਾਂਜੀ ਹਾਂਜੀ ਤੇ ਉਹਨਾਂ ਨੇ ਉਹਦੇ ਵਿੱਚ ਲਿਖਿਆ ਹੈਗਾ ਕਿ ਜਦ ਤੱਕ ਕਾਸਟ ਸਿਸਟਮ ਉਹਨਾਂ ਤੱਕ ਚੱਲਦਾ ਰਹੇਗਾ ਜਦ ਤੱਕ ਹਿੰਦੂ ਧਰਮ ਦਾ ਖਾਤਮਾ ਨਹੀਂ ਹੋ ਜਾਵੇ ਬਿਲਕੁਲ ਸਹੀ ਗੱਲ ਹੈ ਇੱਕ ਦਫ਼ਾ ਮੈਨੂੰ ਕਿਸੇ ਸਾਥੀ ਨੇ ਪੁੱਛਿਆ ਸੀ ਟੈਲੀਫੋਨ ਤੇ ਤੁਹਾਡੇ ਉਹ ਕਿੱਦਾਂ ਹੋਏਗਾ ਮੈਂ ਵੀ ਜਦੋਂ ਕਿਤੇ ਆਏ ਤੇ ਸਾਨੂੰ ਜੀ ਉਹ ਜੁਲਪਜੋ ਕਹਿ ਕੇ ਉਹਦੇ ਨਾਲ ਦੱਸਾਂਗਾ ਹਾਂ ਹਾਂ ਠੀਕ ਹੁਣ ਸਭ ਤੋਂ ਜਿਹੜੀ ਜ਼ਿਆਦਾ ਜ਼ਰੂਰੀ ਅੱਜ ਕੱਲ੍ਹ ਚੀਜ਼ ਜਿਹੜੀ ਹੈ ਨਾ ਜੀ ਸਾਰਾ ਹਿੰਦੁਸਤਾਨ ਤਲਮੱਛੀ ਦੇ ਵਿੱਚ ਆ ਹਾਂ ਜੀ ਤਲਮੱਛੀ ਦੇ ਵਿੱਚ ਆ ਗਿਆ ਕਿ ਤੁਸੀਂ ਦੇਖੋ ਡੇਢ ਦੋ ਮਹੀਨੇ ਤੋਂ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ ਉਹਦੇ ਨਾਲ ਮਜ਼ਦੂਰ ਵੀ ਜੁੜੇ ਆ ਜੀ ਉਹਨਾਂ ਦੇ ਨਾਲ ਹੋਰ ਵਰਗ ਦੇ ਲੋਕ ਵੀ ਜੁੜੇ ਆ ਜੀ ਜੀ ਉਹਦੇ ਨਾਲ ਸਾਰੇ ਹੀ ਆਪਾਂ ਜੇ ਇਹ ਜਿਹੜੇ ਲੋਕ ਜਿਹੜੇ ਸਾਡੇ ਨਾਲ ਵਧੀਕੀਆਂ ਕਰਦੇ ਨੇ ਜੇ ਆਪਾਂ ਸਾਰੇ ਉਹਨਾਂ ਦੇ ਖਿਲਾਫ ਇਕੱਠੇ ਜਦ ਤੱਕ ਨਾ ਹੋਏ ਬਿਲਕੁਲ ਇਕੱਲੇ ਇਕੱਲੇ ਜਿਹੜੇ ਆ ਉਹ ਲੜਾਈ ਨਹੀਂ ਜਿੱਤ ਸਕਦੇ इसे करके मान्यवर कांशी राम ने बहुजन समाज पार्टी जिहड़ी आ उन्हें खड़ी की थी बहुजन दे विच सारे ही आ जाते हैं 7,500 जिहड़ियां छोटियां श्रेणियां दे लोक आ सारे ही आ जाते हैं पर लोग उस गल नूं समझते नहीं है जी थैंक यू थोड़ा वेरी नाइस कंट्रीब्यूशन सो नाइस है जी और दविंदर जी मैं एक दस रहा सीगा इतिहास जिहड़ा ईवीएम दा जी जी और ये आ कि तुसी कहने आ भई उत्थे लोग लामबंद हो के प्रोटेस्ट नहीं करते देखो कांग्रेस ने तो इहनू शुरू कीता है बिल्कुल कांग्रेस ने इंट्रोड्यूस किया और 1984 तो ला के देख लो 1999 के 45 सीटा के उत्ते टेस्ट किया गया पार्लीमेंट दिया फिर 2004 का इलेक्शन भी ये ते लड़िया गया 2010 अच्छा, मैं ना थोड़ा ये पहले जाना चाहता जो अपने पार्लियामेंट हाउस में पेश किया गया जी जी 1984 ना पार्लियामेंट हाउस में पेश जो बिल पेश किया जी इनू कानून बना लगे है हाँ अभिषेक मनु सिंह भी जो कांग्रेस पार्टी का मतलब एक लीडर है उन्हें बिल लिया पार्लियामेंट के सबमिट किया हाँ जी फिर उत्ते चर्चा हुई मतलब चर्चा होने तो पहला जिहड़ा अटल बिहारी वाजपेई जिहड़ा के अपने बीजेपी का जनसंघ सी मतलब उन्होंने लीडर उन्हें उन्हें प्रोड़ता की थी मैं भी बैकिंग कर दिया बिल्कुल और दूसरे नंबर से जो किया सीताराम येचुरी जी येचुरी सीपीआई दे है कम्युनिस्ट मतलब इन्होंने ਉਦੋਂ ਬਿੱਲ ਮਤਲਬ ਹੋ ਗਿਆ ਫਿਰ ਉੱਤੇ ਬਹਿਸ ਹੋਈ ਤਾਂ ਉਹ ਉੱਤੇ ਪਾਸ ਵੀ ਹੋ ਗਿਆ ਬੜੀ ਹੈਰਾਨੀ ਦੀ ਗੱਲ ਹੈ ਜਾਂ ਇੱਕ ਦੇਖੋ ਕਾਂਗਰਸ ਨੇ ਲਿਆਂਦਾ ਬਿੱਲ ਉਹਨੂੰ ਸਪੋਰਟ ਕੀਤਾ ਬੀਜੇਪੀ ਅਤੇ ਕਮਿਊਨਿਸਟ ਪਾਰਟੀ ਨੇ ਔਰ ਜਿਹੜੇ ਬੰਦੇ ਤਿੰਨੇ ਬਾਹਮਣ ਵਾਹ ਮਤਲਬ ਸਵਰਨ ਹੈਗੇ ਆ ਸੋ ਅੰਦਰੋਗਤੀ ਜਿਹੜੇ ਸਾਰੇ ਇੱਕ ਰਲ ਕੇ ਹੀ ਜਿਹੜਾ ਕੰਮ ਕਰਦੇ ਹੈਗੇ ਮੇਰਾ ਖਿਆਲ ਕੌਲ ਆਈ ਹੈ ਜੀ ਹੈਲੋ ਜੀ ਜਾਗਰਦੇਵ ਜੈਪੀ ਕੌਣ ਅਤੇ ਕਿੱਥੋਂ ਸਾਹਿਬ ਜੀ ਮੈਂ ਜੀ ਮੋਹਨ ਲਾਲ ਕਰੀਮਪੁਰੀ ਕੈਨੇਡਾ ਤੋਂ ਬੋਲ ਰਿਹਾ ਜੀ ਤੁਹਾਡਾ ਸਵਾਗਤ ਹੈ ਮੋਹਨ ਲਾਲ ਜੀ ਕੈਨੇਡਾ ਤੋਂ ਕੀ ਹਾਲ ਚਾਲ ਹੈ ਬਸ ਠੀਕ ਹੈ ਜੀ ਮੇਰਾ ਹੋ ਰਹੀ ਆ ਤੁਸੀਂ ਕੀ ਕਹਿਣਾ ਚਾਹੁੰਦੇ ਆ ਅੱਜ ਮੈਂ ਸਵੇਰੇ ਟੀਵੀ ਖੋਲ੍ਹਿਆ ਤਾਂ ਇੱਕ ਵੀਡੀਓ ਚੱਲ ਰਹੀ ਸੀ ਅਤੇ ਉਸ ਤੋਂ ਮੈਨੂੰ ਪਤਾ ਲੱਗਾ ਹੁਣ ਤੁਸੀਂ ਵੀ ਦੱਸਿਆ ਜੀ ਭੈਣ ਜੀ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਹਾਂ ਜੀ ਬਹੁਤ ਹੀ ਅਫਸੋਸ ਦੀ ਗੱਲ ਦੁੱਖ ਦੀ ਗੱਲ ਹੈਗੀ ਹੈ
ਬਹੁਤ ਹਾਂਜੀ ਜਿਸ ਪਿਤਾ ਨੇ ਆਪਣੀ ਬੇਟੀ ਨੂੰ ਇੰਨਾ ਪੜ੍ਹਾ ਕੇ ਇਸ ਅਹੁਦੇ ਤੱਕ ਪਹੁੰਚਾਇਆ ਜੀ ਜੀ ਔਰ ਬਹੁਤ ਜਣਾ ਦਿਲਾਂ ਦੀ ਰਾਣੀ ਬਣੀ ਉਹ ਅੱਜ ਅਸੀਂ ਉਸ ਪਿਤਾ ਜੀ ਨੂੰ ਨਮਸਕਾਰ ਕਰਦੇ ਹਾਂ ਕਿ ਇਹੋ ਜਿਹੇ ਪਿਤਾ ਜਿਹੜੇ ਹੈਗੇ ਆ ਸਭ ਦੇ ਹੋਣੇ ਚਾਹੀਦੇ ਬਿਲਕੁਲ ਬਿਲਕੁਲ ਅਸੀਂ ਭੈਣ ਜੀ ਦੇ ਦੁੱਖ ਦੇ ਵਿੱਚ ਇਸ ਸ਼ਾਮਿਲ ਹੁੰਦੇ ਹਾਂ ਜੀ ਰਹੀ ਗੱਲ ਜਿਹੜੀ ਅੱਜ ਚੱਲ ਰਹੀ ਆ ਮੇਰੇ ਤੋਂ ਪਹਿਲਾਂ ਵੀ ਜਿਹੜੇ ਕਾਲਰ ਬੋਲ ਕੇ ਗਏ ਆ ਬੜਾ ਸ਼ਾਨਦਾਰ ਬੋਲ ਕੇ ਗਏ ਆ ਬੜੇ ਜਿਹੜੇ ਅੰਬੇਦਕਰੀ ਆ ਬਹੁਤ ਸ਼ਾਨਦਾਰ ਬੋਲਦੇ ਆ ਹਾਂਜੀ ਹਾਂਜੀ ਜਾਤ ਪਾਤ ਦੀ ਗੱਲ ਆਈ ਆ ਜਾਤ ਪਾਤ ਬਾਬਾ ਸਾਹਿਬ ਕਹਿੰਦੇ ਆ ਜਾਤ ਪਾਤ ਊਚ ਨੀਚ ਛੂਆ ਛਾਤ ਧਾਰਮਿਕ ਆਰਥਿਕ ਰਾਜਨੀਤਿਕ ਸਮਾਜਿਕ ਨਾ ਬਰਾਬਰੀ ਤੇ ਭਾਰਤ ਦਾ ਜਿਹੜਾ ਸਿਸਟਮ ਹੈ ਮਨੁਵਾਦੀ ਸਿਸਟਮ ਹੈ ਚੱਲ ਰਿਹਾ ਬਿਲਕੁਲ ਇਹ ਨਾ ਬਰਾਬਰੀ ਦੇ ਸਿਸਟਮ ਨੂੰ ਖਤਮ ਅਸੀਂ ਬਰਾਬਰ ਹੋ ਕੇ ਕਰ ਸਕਦੇ ਹਾਂ ਜੇ ਅਸੀਂ ਜਿਹੜੀ ਜਾਤ ਪਾਤ ਨੇ ਸਾਡੇ ਚ ਵੰਡੀਆਂ ਪਾਈਆਂ ਅਸੀਂ ਜਿਹੜਾ ਕੰਮ ਉਹਨੇ ਉਸ ਢੰਗ ਨਾਲ ਕੀਤਾ ਉਹਦਾ ਬਦਲ ਜਿਹੜਾ ਬਾਬਾ ਸਾਹਿਬ ਨੇ ਜਾਂ ਸਾਹਿਬ ਕਾਂਸ਼ੀ ਰਾਮ ਨੇ ਦੱਸਿਆ ਇਹ ਉਹ ਤੋੜ ਕੇ ਰਾਜ ਕਰਦਾ ਤੇ ਇਹਦਾ ਬਦਲ ਜੁੜ ਕੇ ਆ ਜੀ ਉਹਦਾ ਬਦਲ ਨੀ ਹੈਗਾ ਹੁਣ ਜਾਤਾਂ ਬਣਾਈਆਂ ਅਸੀਂ ਜਾਤਾਂ ਨੂੰ ਜੋੜ ਲਈਏ ਤਾਂ ਮਸਲਾ ਹੱਲ ਹੋ ਸਕਦਾ ਅਸਲ ਵਿੱਚ ਇਹ ਜਿਹੜਾ ਜਾਤ ਪਾਤ ਦਾ ਸਿਸਟਮ ਹੈ ਇਹ ਰਾਜਨੀਤਿਕ ਸਿਸਟਮ ਹੈ ਜਿਹਨੂੰ ਧਰਮ ਦੀ ਪਾਣ ਦਿੱਤੀ ਗਈ ਹੈ ਜੀ ਇਹਦੇ ਰਾਹੀਂ ਮਨੁਵਾਦ ਜਿਹੜਾ ਆ ਘੱਟ ਗਿਣਤੀ ਆ 3.5% ਬ੍ਰਾਹਮਣ ਆ ਉਹ ਇਹਦੇ ਰਾਹੀਂ ਰਾਜ ਕਰ ਰਹੇ ਆ ਸਾਨੂੰ ਪਾੜ ਕੇ ਜੀ ਜਿਸ ਤਰ੍ਹਾਂ ਉਹ ਸਮਾਜਿਕ ਤੌਰ ਤੇ ਸਾਨੂੰ ਨਹੀਂ ਪਾੜਿਆ ਉਸੀ ਤਰ੍ਹਾਂ ਸਾਨੂੰ ਰਾਜਨੀਤਿਕ ਤੌਰ ਤੇ ਵੀ ਪਾੜਿਆ ਜੀ ਜੀ ਹੁਣ ਅਸੀਂ ਛੋਟੀ ਛੋਟੀਆਂ ਪਾਰਟੀਆਂ ਬਣਾ ਕੇ ਬੈਠੇ ਹਾਂ ਮੈਂ ਕਈ ਵਾਰ ਮੇਰੇ ਦਿਮਾਗ 'ਚ ਆਉਂਦੀ ਹੈ ਗੱਲ ਵੀ ਸਾਨੂੰ ਜੇ ਮਨੁਵਾਦ ਸਾਡਾ ਦੁਸ਼ਮਣ ਹੈ ਤਾਂ ਉਹਦੇ ਵਿੱਚ ਇੱਕ ਗੁਣ ਵੀ ਹੈ ਉਹਦੇ ਵਿੱਚ ਗੁਣ ਇਹ ਹੈ ਕਿ ਉਹਨਾਂ ਦੀ ਸੋਚ ਇੱਕ ਹੈ ਤੇ ਰਾਜਨੀਤਿਕ ਪਾਰਟੀ ਇੱਕ ਹੈ ਜੀ ਕਾਂਗਰਸ ਜਾਂ ਭਾਜਪਾ ਜਾਂ ਚੋਣ ਬਿਲਕੁਲ ਹੁਣ ਸਾਡੇ ਉਹ ਤੇ ਉਲਟ ਆ ਸਾਨੂੰ ਤਾਂ ਉਹਨੂੰ ਕੋਈ ਸਬਕ ਲੈਣਾ ਚਾਹੀਦਾ ਕਿ ਜੇ ਉਹ ਇੱਕ ਹੋ ਕੇ ਰਾਜ ਕਰਦੇ ਰਿਹਾ ਅਸੀਂ ਇੱਕ ਹੋ ਕੇ ਉਹਨੂੰ ਕੋਈ ਮੁਕਤ ਹੋ ਸਕਦੇ ਜੀ ਪਰ ਅਸੀਂ ਇੱਕ ਨਹੀਂ ਹੁੰਦੇ ਅਸੀਂ ਧਾਰਮਿਕ ਤੌਰ ਤੇ ਵੀ ਧਰਮਾਂ ਚ ਵੰਡੇ ਹੋਏ ਆ ਬੜੇ ਬੜੇ ਛੋਟੇ ਛੋਟੇ ਨਿੱਕੇ ਨਿੱਕੇ ਧਰਮ ਬਣਾਏ ਹੋਏ ਆ ਅਸੀਂ ਰਾਜਨੀਤਿਕ ਪਾਰਟੀ ਦੀ ਬੰਦਾ ਜਿਹੜਾ ਮਾੜਾ ਮੋਟਾ ਬੁੱਧੀਜੀਵੀ ਹੁੰਦਾ ਚਾਰ ਬੰਦੇ ਇਕੱਠੇ ਕਰਦਾ ਪਾਰਟੀ ਦਾ ਨਾਂ ਦੇਣ ਦਾ ਜੀ ਉਹਦੇ ਨਾਲ ਸਾਡੀ ਜਿਹੜੀ ਹੈਗੀ ਆ ਤਾਕਤ ਜਿਹੜੀ ਆ ਵੰਡ ਹੋ ਜਾਂਦੀ ਹੈ ਮਨੁਵਾਦ ਸੌਖਾ ਹੋ ਜਾਂਦਾ ਰਾਜ ਕਰਨੇ ਦੇ ਵਿੱਚ ਬਿਲਕੁਲ ਇਸੇ ਤਰ੍ਹਾਂ ਜਿਹੜਾ ਜਿਹੜਾ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਹੈਗਾ ਆ ਕਾਂਸ਼ੀ ਰਾਮ ਦਾ ਜਿਹੜਾ ਫਲਸਫਾ ਹੈਗਾ ਆ ਜਦ ਤੱਕ ਅਸੀਂ ਲੋਕ ਦੇਖੋ ਐਡਾ ਬੜਾ ਸੰਘਰਸ਼ ਕਰਕੇ ਸਾਹਿਬ ਕਾਂਸ਼ੀ ਰਾਮ ਨੇ ਸਾਨੂੰ ਬਹੁਜਨ ਸਮਾਜ ਪਾਰਟੀ ਦਿੱਤੀ ਆ ਸਾਨੂੰ ਨੈਸ਼ਨਲ ਪਾਰਟੀ ਬਣਾ ਕੇ ਦਿੱਤੀ ਆ ਸਾਨੂੰ ਮਿਸ਼ਨ ਦੇ ਦਿੱਤਾ ਉਹ ਸਾਨੂੰ ਹੁਣ ਕੀ ਚਾਹੀਦਾ ਜਿਹੜੇ ਅਸੀਂ ਕੱਲੇ ਕੱਲੇ ਲੱਗੇ ਹੋਏ ਹਾਂ ਬਿਲਕੁਲ ਬਿਲਕੁਲ ਜੇ ਅਸੀਂ ਇਸ ਪਾਰਟੀ ਨੈਸ਼ਨਲ ਪਾਰਟੀ ਨੂੰ ਅਸੀਂ ਜਦ ਤੱਕ ਦੇਖੋ ਇਹ ਜਿਹੜੀ ਜਦ ਤੱਕ ਅਸੀਂ ਬੈਲੈਂਸ ਆਫ ਪਾਵਰ ਨਹੀਂ ਬਣਾਉਂਦੇ ਪਾਵਰ 'ਚ ਨਹੀਂ ਜਾ ਸਕਦੇ ਬਿਲਕੁਲ ਸਾਨੂੰ ਹਰ ਸਟੇਟ ਦੇ ਵਿੱਚ ਬੈਲੈਂਸ ਵਿੱਚ ਆਉਣਾ ਚਾਹੀਦਾ ਹੁਣ ਦੇਖੋ ਤੁਸੀਂ ਵੀ 5 ਸੀਟਾਂ ਓਬੈਸੀ ਜਿੱਤਿਆ ਜੀ ਜੀ ਸਾਰੇ ਦੇਸ਼ ਵਿੱਚ ਰੌਲਾ ਪੈ ਗਿਆ ਵੀ ਆਹ ਕੀ ਹੋ ਗਿਆ ਆਹ ਕੀ ਹੋ ਗਿਆ ਵੀ ਤਾਂ ਜਿੱਤਣਾ ਨਹੀਂ ਚਾਹੀਦਾ ਸੀ ਇਸੇ ਤਰ੍ਹਾਂ ਜੇ ਅਸੀਂ ਭਾਰਤ ਦੇ ਵਿੱਚ ਬੈਲੈਂਸ ਵਿੱਚ ਆ ਜਾਈਏ ਤਾਂ ਅਸੀਂ ਛੜੱਪਾ ਮਾਰ ਕੇ ਤਾਕਤ ਵਿੱਚ ਜਾ ਸਕਦੇ ਹਾਂ ਅਸੀਂ ਬੈਲੈਂਸ ਵਿੱਚ ਆਈਏ ਕਿੱਦਾਂ ਜਦ ਅਸੀਂ ਆਪਣੀਆਂ ਵੋਟਾਂ ਤੇ ਵੰਡੀ ਜਾਂਦੇ ਹਾਂ ਬਿਲਕੁਲ ਆਪਣੇ ਦੁਸ਼ਮਣ ਤੋਂ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਤੁਹਾਡਾ ਧੰਨਵਾਦ ਕਰਨਾ ਜਾਂ ਤੁਹਾਡਾ ਪ੍ਰੋਗਰਾਮ ਆਉਂਦਾ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਨੂੰ ਬਹੁਤ ਸੋਹਣੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਔਰ ਕਾਲਰ ਵੀ ਬਹੁਤ ਸ਼ਾਨਦਾਰ ਆਉਂਦੇ ਆ ਜਿਹੜੇ ਬਹੁਜਨ ਸਮਾਜ ਪਾਰਟੀ ਦੀ ਜਾਂ ਬਾਬਾ ਸਾਹਿਬ ਤੇ ਜਾਂ ਕਾਂਸ਼ੀ ਰਾਮ ਤੇ ਗੱਲਾਂ ਕਰਦੇ ਆ ਬਹੁਤ ਪਤਾ ਲੱਗਦਾ ਵੀ ਲੋਕਾਂ ਦੇ ਵਿੱਚ ਕਿਤਨੀ ਚੇਤਨਾ ਹੈਗੀ ਹੈ ਥੈਂਕ ਯੂ ਜੀ ਤੁਹਾਡਾ ਵੈਰੀ ਨਾਈਸ ਨਾਈਸ ਕੰਟ੍ਰਿਬਿਊਸ਼ਨ ਦੇਖੋ ਦਵਿੰਦਰ ਜੀ ਉਹਨਾਂ ਨੇ ਇਹ ਗੱਲ ਕੀਤੀ ਭਾਈ ਅਸੀਂ ਮਤਲਬ ਜਾਤ ਪਾਤ ਦੀ ਛੋਆ ਛਾਤ ਦੀ ਗੱਲ ਕੀਤੀ ਸਾਰੇ ਹੀ ਕਰਦੇ ਆ ਔਰ ਬਾਬਾ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਹਿੰਦੂ ਜਿਹੜੇ ਆ ਉਹ ਧਾਰਮਿਕ ਹੈ ਜੀ ਬਹੁਤ ਧਾਰਮਿਕ ਹੈ ਉਹ ਧਰਮ ਨੂੰ ਮੰਨਦੇ ਆ ਉਹ ਇਸ ਕਰਕੇ ਨਹੀਂ ਮੰਨਦੇ ਕਿ ਉਹ ਪਾਗਲ ਵਾ ਜੀ ਉਹ ਬੜੇ ਸਿਆਣੇ ਆ ਮੈਂਟਲ ਨਹੀਂ ਹੈਗੇ ਉਹ ਸਿਆਣੇ ਆਪਣੇ ਧਰਮ ਨੂੰ ਮੰਨਦੇ ਆ ਬਿਲਕੁਲ ਔਰ ਉਹ ਜੋ ਕੁਛ ਧਰਮ ਦੀਆਂ ਗੱਲਾਂ ਹੈਗੀਆਂ ਛੂਤ ਛਾਤ ਦੀਆਂ ਗੱਲਾਂ ਹੈਗੀਆਂ ਉਹ ਗ੍ਰੰਥਾਂ ਦੇ ਵਿੱਚ ਹੈ ਜੀ
ਸਿੱਟ ਜਿੱਥੋਂ ਮਤਲਬ ਜੋ ਗ੍ਰੰਥ ਸਿੱਖਿਆ ਦਿੰਦੇ ਹੈਗੇ ਆ ਜਿਹੜੇ ਵੇਦ ਜਿਹੜੇ ਉਹਨਾਂ ਦੇ ਧਾਰਮਿਕ ਗ੍ਰੰਥ ਹੈਗੇ ਆ ਉਹਨਾਂ ਤੋਂ ਸਿੱਖਦੇ ਆ ਜੋ ਸਿਖਾਉਂਦੇ ਆ ਆਪਣੇ ਤੁਲਸੀ ਰਮਾਇਣ ਵਿੱਚ ਮਾਨਸ ਰਾਮ ਚਰਿਤ ਮਾਨਸ ਵਿੱਚ ਲਿਖਿਆ ਢੋਲ ਗਵਾਰ ਸ਼ੂਦਰ ਪਸ਼ੂ ਨਾਰੀ ਤਾਂ ਉਹਦੇ ਉੱਤੇ ਚੱਲਦੇ ਉਹ ਬਿਲਕੁਲ ਉਹਨਾਂ ਨੇ ਕਿਹਾ ਕਿ ਇਹ ਬੜੇ ਧਾਰਮਿਕ ਆ ਔਰ ਧਾਰਮਿਕ ਕਿਤਾਬਾਂ ਇਹ ਪੜ੍ਹਦੇ ਆ ਬਿਲਕੁਲ ਹੈਂਜੀ ਔਰ ਬੜੇ ਕੱਟੜ ਹੋਇਆ ਆਪਣੇ ਧਰਮ ਦੇ ਵਿੱਚ ਉਹ ਪੜ੍ਹਦੇ ਆ ਔਰ ਉਹ ਸਿੱਖਿਆ ਉੱਥੋਂ ਲੈਂਦੇ ਆ ਫਿਰ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇਹਨੂੰ ਖਤਮ ਕਰਨਾ ਨਾ ਜੀ ਤਾਂ ਸਾਨੂੰ ਇਹ ਧਾਰਮਿਕ ਕਿਤਾਬਾਂ ਜਿਹੜਾ ਛੂਆ ਛਾਤ ਸਿਖਾਉਂਦੀਆਂ ਜਿਹੜਾ ਜਾਤ ਪਾਤ ਦੀ ਦੀਵਾਰ ਨੂੰ ਪੱਕਾ ਕਰਦੀਆਂ ਇਹ ਸਾਰੀਆਂ ਜਿੰਨਾ ਚਿਰ ਅਸੀਂ ਸਮੁੰਦਰ ਦੀ ਤਹਿ ਦੇ ਵਿੱਚ ਦਬਾਉਂਦੇ ਨੇ ਨਾ ਜੀ ਜੀ ਉਹਨਾਂ ਚਿਰ ਖਤਮ ਨਹੀਂ ਹੁੰਦੀਆਂ ਪਰ ਸਾਡੇ ਵਿੱਚ ਉਹ ਤਾਕਤ ਨਹੀਂ ਆ ਰਹੀ ਜੀ ਹੈਂਜੀ ਸਾਡੇ ਵਿੱਚ ਤੋਂ ਤਾਕਤ ਨਹੀਂ ਆ ਰਹੀ ਦੋ ਤਾਕਤਾਂ ਇਸ ਲਈ ਲੜ ਰਹੀਆਂ ਅਸੀਂ ਕਹਿੰਦੇ ਹਾਂ ਵੀ ਇਕੱਠੇ ਹੋ ਕੇ ਲੜੀਏ ਇਕੱਠੇ ਨਹੀਂ ਹੋ ਸਕਦੇ ਔਰ ਦੂਸਰੇ ਜਿਨ੍ਹਾਂ ਦੇ ਨਾਲ ਅਸੀਂ ਲੜਨਾ ਉਹਨਾਂ ਦੇ ਕੋਲ ਬਹੁਤ ਵੱਡਾ ਹਥਿਆਰ ਹੈ ਕਿਹੜਾ ਪੋਲੀਟੀਕਲ ਸਰਕਾਰ ਉਹਨਾਂ ਦੇ ਕੋਲ ਹੈ ਔਰ ਅਸੀਂ ਥੋੜ੍ਹਾ ਜਿਹਾ ਟਾਈਮ ਜਿਹੜਾ ਹੈਗਾ ਆਜ਼ਾਦੀ ਤੋਂ ਬਾਅਦ ਪੜ੍ਹ ਲੈ ਗਏ ਜੇਲੇ ਉਹਨਾਂ ਨੇ ਦੇਖਿਆ ਕਿ ਪੜ੍ਹ ਕੇ ਇਹ ਆਫਿਸਰ ਬਣ ਕੇ ਸਾਨੂੰ ਅੱਖਾਂ ਦਿਖਾਲਦੇ ਆ ਉਹ ਸਾਡੀ ਐਜੂਕੇਸ਼ਨ ਖੋਣੀ ਸ਼ੁਰੂ ਕਰ ਦਿੱਤੀ ਪ੍ਰਾਈਵੇਟਾਈਜੇਸ਼ਨ ਕਰਨਾ ਸ਼ੁਰੂ ਕਰ ਦਿੱਤਾ ਅੱਛਾ ਜਿੰਨੇ ਕੁ ਪੜ੍ਹੇ ਸੀਗੇ ਉਹਨਾਂ ਨੂੰ ਜਾਂ ਤਾਂ ਉਹਨਾਂ ਨੇ ਰਿਜ਼ਰਵੇਸ਼ਨ ਸੀਟਾਂ ਦੇ ਲਾਲਚ ਨਾਲ ਫੁੱਲੀਆਂ ਪਾ ਕੇ ਆਪਣੇ ਨਾਂ ਰਲਾ ਲਿਆ ਉਹ ਰਿਜ਼ਰਵੇਸ਼ਨ ਜਿਹੜੀ ਪੋਲੀਟੀਕਲ ਕਦੀ ਖਤਮ ਕਰਦਾ ਨਾਂ ਨਹੀਂ ਲੈਂਦੇ ਰਿਜ਼ਰਵੇਸ਼ਨ ਜਿਹੜੀ ਨੌਕਰੀਆਂ ਦੀ ਉਹਨੂੰ ਖਤਮ ਕਰਦਾ ਨਾਂ ਲੈਂਦੇ ਆ ਪਿਆਰੇ ਦਰਸ਼ਕ ਸਮਝਣਾ ਚਾਹੀਦਾ ਕਿਉਂਕਿ ਪੋਲੀਟੀਕਲ ਜਿਹੜੀ ਰਿਜ਼ਰਵੇਸ਼ਨ ਦੇ ਨਾਲ ਉਹਨਾਂ ਨੂੰ 130-132 ਜਿਹੜੇ ਉਹਨਾਂ ਦੇ ਚਮਚੇ ਮਿਲਦੇ ਆ ਜੀ ਸਮਝੇ ਨਾ ਚਮਚੇ ਮਿਲਦੇ ਆ ਮਾਨਯਵਰ ਕਾਂਸ਼ੀ ਰਾਮ ਨੇ ਚਮਚੇ ਕਿਤਾਬ ਜਿਹੜੀ ਲਿਖੀ ਸੀ ਉਹ ਇਹਨਾਂ ਬਾਰੇ ਲਿਖੀ ਸੀਗੀ ਕਿ 130-132 ਚਮਚੇ ਜਿਹੜੇ ਪਾਰਲੀਮੈਂਟ 'ਚ ਮਿਲਦੇ ਆ 400 ਤੋਂ ਉੱਤੇ ਅਸੈਂਬਲੀਆਂ ਦੇ ਵਿੱਚ ਮਿਲਦੇ ਆ ਔਰ ਤੀਜੀ ਗੱਲ ਜਿਹੜੀ ਆ ਬਿਲਕੁਲ ਹੀ ਕਹਿੰਦੇ ਆ ਵੀ ਹੱਥੋਂ ਗੱਲ ਨਿਕਲ ਜਾਈ ਅਤੇ ਉਹਨਾਂ ਨੇ ਮਸ਼ੀਨ ਲੈਣ ਦੀ ਹੈਂਜੀ ਤਿੰਨ ਚੀਜ਼ਾਂ ਜਿਹੜੀਆਂ ਇਸ ਵੇਲੇ ਉਹ ਸਾਨੂੰ ਖਾਈ ਜਾ ਰਹੀਆਂ EVM ਪੋਲੀਟੀਕਲ ਰਿਜ਼ਰਵੇਸ਼ਨ ਔਰ ਤੀਜੀ ਇਹ ਆ ਕਿ ਐਜੂਕੇਸ਼ਨ ਜਿਹੜੀ ਪ੍ਰਾਈਵੇਟਾਈਜੇਸ਼ਨ ਹੈ ਅੱਜ ਅਸੀਂ EVM ਦੀ ਗੱਲ ਕਰਦੇ ਹਾਂ ਔਰ ਇਹਦੇ 'ਤੇ ਵੀ ਥੋੜ੍ਹਾ ਜਿਹਾ ਹਾਂਜੀ ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਨਾ ਚਾਹੁੰਦਾ ਕਿ ਜਿਹੜਾ ਤੁਸੀਂ ਕਿਹਾ ਹੈਗਾ ਕਿ ਇਹ ਜਿਹੜੇ ਲੋਕ ਹੈਗੇ ਬਹੁਤ ਧਾਰਮਿਕ ਹੈਗੇ ਹਾਂ ਸੀ ਉਹ ਧਾਰਮਿਕ ਨੂੰ ਮਤਲਬ ਉਹ ਮੰਨਦੇ ਆ ਉਹਦੇ ਮੁਤਾਬਕ ਹੀ ਛੂਤਛਾਤ ਵੀ ਕਰਦੇ ਆ ਜਾਤ ਪਾਤ ਵੀ ਕਰਦੇ ਆ ਲਾਈਵ ਖੋਲ ਲੈ ਲਈਏ ਠੀਕ ਹੈ ਜੀ ਹੈਲੋ ਜੀ ਜਾਗਰ ਦੇ ਜੈ ਪੀ ਕੌਣ ਅਤੇ ਕਿੱਥੋਂ ਸਾਹਿਬ ਜੀ ਹੈਲੋ ਜੀ ਹਾਂਜੀ ਕੌਣ ਸਾਹਿਬ ਜੀ ਹਾਂਜੀ ਮੈਂ ਗੁਰਸ਼ਰਨ ਸਿੰਘ ਬੋਲਦਾ ਜੀ ਤੁਹਾਡਾ ਸਵਾਗਤ ਹੈ ਜੀ ਕੀ ਕਹਿਣਾ ਚਾਹੁੰਦੇ ਆ ਬਹੁਤ ਬਹੁਤ ਧੰਨਵਾਦ ਜੀ ਅਤੇ ਸਾਰਿਆਂ ਨੂੰ ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਲੱਗ ਰਿਹਾ ਥੈਂਕ ਯੂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਤੇ ਬਹੁਤ ਵਧੀਆ ਗੱਲਾਂ ਭਾਈ ਸਾਹਿਬ ਕਰ ਰਹੇ ਜਿਹੜੀਆਂ ਕਿ ਸੱਚਾਈ ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਰਿਜ਼ਰਵੇਸ਼ਨ ਦੀ ਜੀ ਵੀ ਇਹੋ ਗੱਲਾਂ ਨੇ ਵੀ ਅਸੀਂ ਥੋੜ੍ਹੀਆਂ ਥੋੜ੍ਹੀਆਂ ਫੁੱਲੀਆਂ ਵੇਖ ਕੇ ਅਤੇ ਲੰਬਾ ਇਹ ਸੋਚ ਨਹੀਂ ਕਰਦੇ ਵੀ ਬਾਬਾ ਸਾਹਿਬ ਵਰਗਿਆਂ ਨੇ ਕਿੰਨੇ ਮਹਾਨ ਜਿਹੜੇ ਕਾਰਜ ਕੀਤੇ ਆ ਜੀ ਵੀ ਉਹਨਾਂ ਨੂੰ ਅਸਿਰੇ ਚਾੜਨਾ ਅਤੇ ਅਗਰ ਅਸੀਂ ਇਸੇ ਤਰ੍ਹਾਂ ਦੀਆਂ ਰਿਜ਼ਰਵੇਸ਼ਨਾਂ ਦੇ ਮਗਰ ਜਾਂ ਆਪਣੇ ਆਪ ਨੂੰ ਇੰਨਾ ਕੈਦਾਂ 'ਚ ਰੱਖੀ ਗਏ ਇੰਨਾ ਹੀ ਤੱਕੀਆਂ ਨੂੰ ਉਸੀ ਵਿਚਾਰਾਂ 'ਚ ਰੱਖੀ ਗਏ ਫਿਰ ਅੱਗੇ ਤਰੱਕੀ ਨਹੀਂ ਹੋ ਸਕਦੀ ਜੀ ਅਤੇ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਨੇ ਜੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਹਰ ਬੰਦਾ ਆਪਣੇ ਆਪਣੇ ਤਰੀਕੇ ਨਾਲ ਜਿੱਥੇ ਵੀ ਉਹਨੂੰ ਪਿਆਰਾ ਲੱਗਦਾ ਉਹ ਆਪਣਾ ਕੰਮ ਕਰ ਰਿਹਾ ਬਹੁਤ ਸੋਹਣੀ ਗੱਲ ਵੀ ਜੀ ਜੀ ਪਰ ਜਿਹੜੀ ਵੀ ਧਾਰਾ ਵਧੀਆ ਸਾਨੂੰ ਲੱਗਦੀ ਹੈ ਜਿਹਨਾਂ ਨੇ ਸਾਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ ਬਿਲਕੁਲ ਚਾਹੇ ਬਾਬਾ ਸਾਹਿਬ ਨੇ ਚਾਹੇ ਕੋਈ ਵੀ ਸਾਡੇ ਸਤਿਕਾਰ ਗੁਰੂ ਨੇ ਜੀ ਜੀ ਉਹਨਾਂ ਦਾ ਸਾਨੂੰ ਦਿਲੋਂ ਸਤਿਕਾਰ ਕਰਨਾ ਚਾਹੀਦਾ ਬਿਲਕੁਲ ਬਿਲਕੁਲ ਹੈ ਜੀ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਬਹੁਤ ਵਧੀਆ ਜੀ ਲੱਗੇ ਰਹੋ ਬਹੁਤ ਵਧੀਆ ਅੱਬਲ ਅੱਲਾ ਨੂਰ ਪਾਏ ਕੁਦਰਤ ਦੇ ਸਭ ਬੰਦੇ ਬਾਬਾ ਨਾਨਕ ਗੁਰੂ ਨਾਨਕ ਦੇਵ ਨੇ ਵੀ ਇਹ ਕਿਹਾ ਥੈਂਕ ਯੂ ਜੀ ਤੁਹਾਡਾ ਬਹੁਤ ਨਾਈਸ ਕੰਟਰੀਬਿਊਸ਼ਨ ਦਵਿੰਦਰ ਜੀ ਤੁਸੀਂ ਹਾਂਜੀ ਗੱਲ ਆਪਾਂ ਕਰਦੇ ਸੀਗੇ ਕਿ ਬਹੁਤ ਧਾਰਮਿਕ ਹੈਗੇ ਜੀ ਐਕਚੁਲੀ ਬਾਬਾ ਸਾਹਿਬ ਕਹਿੰਦੇ ਕਿ ਇਹਨਾਂ ਨੇ ਜਿਹੜੇ ਕਾਨੂੰਨ ਸੀ ਨਾ ਵੀ ਕਾਨੂੰਨਾਂ ਨੂੰ ਧਰਮ ਦਾ ਨਾਂ ਦੇ ਦਿੱਤਾ ਜੇ ਕਾਨੂੰਨਾਂ ਦੇ ਹੋਵੇ ਕਾਨੂੰਨਾਂ ਨੂੰ ਬਦਲਿਆ ਜਾ ਸਕਦਾ ਹੈਗਾ ਉਹਨਾਂ 'ਚ ਬਦਲੀ ਕੀ ਤਬਦੀਲੀ ਲਿਆ ਸਕਦੇ ਆ ਉਹਨਾਂ 'ਚ ਕੁਛ ਐਡ ਕਰ ਸਕਦੇ ਆ ਔਰ
ਜਿਹੜਾ ਧਰਨ ਦਾ ਜਦੋਂ ਤਾਂ ਪਲੰਦਾ ਚਾੜ੍ਹ ਦਿੱਤਾ ਨਾ ਉੱਪਰ ਪੇਲ ਚਾੜ੍ਹ ਦਿੱਤੀ ਹੈਗੀ ਆ ਅਤੇ ਉਹਨੂੰ ਚੇਂਜ ਨਹੀਂ ਕੀਤਾ ਜਾ ਸਕਦਾ ਉਹ ਜਦੋਂ ਪੱਥਰ 'ਤੇ ਲਕੀਰ ਹੁੰਦੀ ਆ ਉਹ ਸਦੀਆਂ ਬਾਅਦ ਸਦੀਆਂ ਤੋਂ ਸਦੀਆਂ ਉਹੀ ਚੱਲੀ ਆਉਂਦਾ ਹੈਗਾ ਆਪਾਂ ਥੋੜ੍ਹਾ ਜਿਹਾ EVM ਦਾ ਕਰ ਲਈਏ ਗੱਲ ਥੋੜ੍ਹੀ ਕਰ ਲਈ ਕਰੋ ਯਾ ਹੁਣ EVM ਮਤਲਬ ਉਸੇ ਚੀਜ਼ ਨੂੰ ਹੈ ਨਾ ਉਹ ਆਪਾਂ ਨੂੰ ਉਸੇ ਤਰੀਕੇ ਨਾਲ ਮੈਜੋਰਟੀ ਬਣਾਉਂਦੇ ਕਰਕੇ ਜਿਹੜੇ ਖਾਸ ਕਰਕੇ ਆਪਣੇ ਲੋਕ ਆ ਜਿਹੜੇ ਵੋਟਾਂ ਉਹਨਾਂ ਨੂੰ ਪਾਈ ਜਾਂਦੇ ਹੈਗੇ ਆ ਪਰ EVM ਤਾਂ ਜਿਹੜੀ ਹੈਗੀ ਆ ਉਹ ਜਿਹੜਾ ਪੁਰਾਣਾ ਇਤਿਹਾਸ ਆ ਨਾ ਜੀ ਜੀ ਉਹਨੂੰ EVM ਹੁਣ EVM ਦੇ ਥਰੂ ਮਤਲਬ ਉਹਨੂੰ ਬਹਾਨਾ ਪੁਰਾਣੇ ਇਤਿਹਾਸ ਨੂੰ ਬਹਾਨਾ ਬਣਾ ਕੇ ਅਤੇ EVM ਦੇ ਵਿੱਚ ਹੇਰਾਫੇਰੀ ਕਰਕੇ ਉਹ ਫਿਰ ਮੁੜ ਕੇ ਪਾਵਰ 'ਚ ਆਈ ਜਾਂਦੇ ਆ ਪਿਆਰੇ ਦਰਸ਼ਕੋ ਦੱਸ ਦੇਣਾ ਚਾਹੁੰਦੇ ਹਾਂ ਕਿ ਤਕਰੀਬਨ 20-22 ਦੁਨੀਆ ਦੇ ਮੁਲਕ ਹੈ ਜਿਨ੍ਹਾਂ ਨੇ ਅੱਜ ਤਾਈਂ EVM ਜਿਹੜੀ ਆ ਉਹ ਆਪਣੇ ਟਰਾਈ ਕੀਤੀ ਆ ਉਹਦਾ ਟੈਸਟ ਐਂਡ ਟਰਾਇਲ ਕੀਤਾ ਇਲੈਕਸ਼ਨਾਂ ਦੇ ਦੌਰਾਨ ਔਰ ਉਹਨਾਂ ਨੇ ਬੰਦ ਕਰ ਦਿੱਤੀ ਜਿਨ੍ਹਾਂ ਦੇ ਵਿੱਚ USA ਵੀ ਆ ਫਰਾਂਸ ਜਰਮਨੀ ਆਸਟਰੀਆ ਆਇਰਲੈਂਡ ਨੈਦਰਲੈਂਡ ਕਾਜ਼ਕਿਸਤਾਨ ਔਰ ਕਈ ਮੁਲਕ ਇਹੋ ਜਿਹੇ ਹੈਗੇ ਆ ਔਰ ਉਹਨਾਂ ਨੇ ਬੰਦ ਕਿਉਂ ਕੀਤੀ ਆ ਉਹ ਕਹਿੰਦੇ ਵੀ ਇਹਦੇ ਵਿੱਚ ਹੈਕਿੰਗ ਹੋ ਸਕਦੀ ਆ ਇਹ ਅਨਡੈਮੋਕ੍ਰੈਟਿਕ ਹੈ ਔਰ ਅਨਕੰਸਟੀਟਿਊਸ਼ਨਲ ਹੈਗੀ ਆ ਔਰ ਇਹਦੇ ਵਿੱਚ ਮੈਨੈਪੂਲੇਸ਼ਨ ਅਤੇ ਕਰਪਸ਼ਨ ਦੇ ਜ਼ਿਆਦਾ ਚਾਂਸ ਹੈਗੇ ਆ ਜਿਹੜਾ ਬਿਹਾਰ ਦਾ ਅਸੀਂ ਪਿਛਲੇ ਹਫ਼ਤੇ ਇਲੈਕਸ਼ਨ ਦੀ ਗੱਲ ਕੀਤੀ ਸੀਗੀ ਉਹ ਅਸੀਂ ਤੁਹਾਡੇ ਸਾਹਮਣੇ ਇੱਕ ਸੀਨ ਲਿਆਉਣਾ ਚਾਹੁੰਦੇ ਹਾਂ ਕਿ ਹੈਲੋ ਜੀ ਜਾਗਰਦੇਵ ਜੈ ਪੀ ਕੌਣ ਅਤੇ ਕਿੱਥੋਂ ਸਾਹਿਬ ਜੀ ਹੈਲੋ ਮਿਸਟਰ ਬੈਂਸ ਸਾਹਿਬ ਹਾਂਜੀ ਪ੍ਰਿੰਸੀਪਲ ਬੋਲਦਾ ਹਾਂਜੀ ਭਾਜੀ ਸਿੰਘ ਜੀ ਤੁਹਾਡਾ ਸਵਾਗਤ ਹੈ ਜੀ ਥੈਂਕ ਯੂ ਸਰ ਅਸਲ 'ਚ ਜਿਹੜੀ ਅੱਜ ਦੇ ਜਿਹੜੀ ਹੈ ਨਾ ਮਤਲਬ ਸਾਡੇ ਮੁਲਕ ਦੀ ਜਿਹੜੀ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਆ ਜੀ ਇਹ ਤਾਂ ਜਿਹੜੀ ਮਸ਼ੀਨ ਜਿਹਦੇ ਸਾਡੇ ਕੀ ਉਹਨੂੰ ਸੱਦੇ ਜਿਹਨਾਂ ਦਾ ਵੋਟਿੰਗ ਜਿਹੜੀ ਜਾਂਦੀ ਉਹਨੂੰ ਕੀ ਸੱਦੇ ਆ ਜੀ ਜਿਹੜਾ ਉਹ ਚੀਜ਼ ਬਣ ਗਈ ਆ ਜੀ ਜੀ ਲੋਕਾਂ ਦੀ ਜਿਹਨਾਂ ਵੋਟਿੰਗ ਨਹੀਂ ਗਿਣੀ ਜਾਂਦੀ ਉਹ ਚੀਜ਼ ਦਿੰਦੀ ਆ ਜਿੱਥੇ ਉਹ ਜਿਹਨਾਂ ਜੋ ਕੁਛ ਵੀ ਅੱਜ ਕੁਛ ਹੋ ਰਿਹਾ ਨਾ ਹਕੂਮਤ ਚੁਣੀ ਜਾਂਦੀ ਆ ਉਹ ਉਹਨਾਂ ਮਸ਼ੀਨਾਂ ਨਾਲ ਚੁਣੀ ਜਾਂਦੀ ਆ ਬਿਲਕੁਲ ਜਦੋਂ ਤੁਹਾਡੀ ਵੋਟ ਆਉਂਦੀ ਆ ਚੁਣ ਜਾਂਦੀ ਹਾਂਜੀ ਹਾਂਜੀ ਸਾਰੀ ਦੁਨੀਆ ਨੇ ਜਿੱਦਾਂ ਤੁਸੀਂ ਕਿਹਾ ਉਹਨਾਂ ਨੂੰ ਰਿਜੈਕਟ ਕੀਤਾ ਕਿ ਇਹ ਸਿਸਟਮ ਜਿਹੜਾ ਹੈਗਾ ਇਹ ਗਲਤ ਜਾ ਸਕਦਾ ਜੀ ਪਰ ਸਾਡੇ ਮੁਲਕ ਦੇ ਵਿੱਚ ਇਹ ਸਭ ਕੁਛ ਉਹ ਕਹਿੰਦੇ ਨਹੀਂ ਇਹ ਠੀਕ ਹੈਗਾ ਕਿਉਂਕਿ ਉੱਥੇ ਠੀਕ ਇਸ ਕਰਕੇ ਹੈਗਾ ਵੀ ਜਿਹਨਾਂ ਨੇ ਕੰਟਰੋਲ ਕਰਨਾ ਜਿਹਨਾਂ ਨੇ ਸਭ ਕੁਛ ਕਰਨਾ ਉਹਨਾਂ ਦੇ ਆਪਣੇ ਹੈਗੇ ਆ ਇਸ ਕਰਕੇ ਇਸ ਵੇਲੇ ਜਿਹੜੀ ਹਕੂਮਤ ਹੈਗੀ ਆ ਉਹ ਜਿਹਨਾਂ ਦੇ ਹੱਥ 'ਚ ਆ ਉਹਨੇ ਮੁੜ ਕੇ ਤੁਹਾਨੂੰ ਮੁੜ ਕੇ ਲਾਗੇ ਲੱਗਣੇ ਨਹੀਂ ਦੇਣਾ ਦੱਸ ਰਹੇ ਜੀ ਉਹਨਾਂ ਨੇ ਆਰਮੀ ਪੁਲਿਸ ਸਭ ਕੁਛ ਬਰਾਈਬ ਕਰ ਚੁੱਕੇ ਆ ਉਹਨਾਂ ਨੂੰ ਮਤਲਬ ਜਦੋਂ ਉਹਨਾਂ ਦੀਆਂ ਜੋਬਾਂ ਖਤਰੇ 'ਚ ਪਾ ਚੁੱਕੇ ਆ ਉਹ ਬੋਲ ਨਹੀਂ ਸਕਦੇ ਇਸ ਵੇਲੇ ਤਾਂ ਸਾਰਾ ਮੁਲਕ ਹੀ ਗੁਲਾਮ ਬਣ ਗਿਆ ਜੀ ਉਸ ਮੁਲਕ 'ਚੋਂ ਉਸ ਮੁਲਕ ਦਾ ਰੱਬ ਹੀ ਜਾਣੇ ਕੀ ਬਣੇਗਾ ਜੀ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਜਿਸ ਤਰੀਕੇ ਨਾਲ ਮੁਲਕ ਜਾ ਰਿਹਾ ਹੈਗਾ ਜਿਸ ਰੇਡੀਓ ਦੀ ਸੋਚ ਆ ਉਹ ਤਾਂ ਬਿਲਕੁਲ ਹੀ ਗਲਤ ਆ ਨਾ ਤੁਸੀਂ ਗੱਲ ਹੈ ਕਿ ਜਦੋਂ ਤੁਸੀਂ ਆਦਮੀ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਕਿ ਕਿਸੇ ਦੀ ਨਾ ਆਦਮੀ ਨੂੰ ਜੱਜ ਕਰਨਾ ਹੋਵੇ ਤਾਂ ਉਹਦੀ ਸੋਸਾਇਟੀ ਤੋਂ ਦੇਖ ਲਓ ਕਿਸ ਤਰ੍ਹਾਂ ਦੇ ਲੋਕਾਂ ਨਾਲ ਮਿਲਦਾ ਜੀ ਮਿਸਟਰ ਮੋਦੀ ਇਜ਼ ਅ ਬੈਸਟ ਫਰੈਂਡ ਆਫ ਮਿਸਟਰ ਟਰੰਪ ਜੀ ਔਰ ਤੁਸੀਂ ਟਰੰਪ ਦਾ ਦੇਖ ਲਿਆ ਕਿ ਕਿਸ ਤਰ੍ਹਾਂ ਦਾ ਆਦਮੀ ਹੈਗਾ ਹਾਂਜੀ ਹਾਂਜੀ ਇਹ ਟੋਟਲੀ ਇਹ ਮੌਨਸਟਰ ਆਦਮੀ ਉਹਨੂੰ ਕੋਈ ਪਰਵਾਹ ਨਹੀਂ ਚਾਹੇ ਮੁਲਕ ਮਰੇ ਚਾਹੇ ਜੀਵੇ ਚਾਹੇ ਐਡੇ ਵੱਡੇ ਪਾਵਰਫੁਲ ਮੁਲਕ ਨੂੰ ਜੀ ਜਿਹਦੀ ਅਗਰ ਅਸੀਂ ਦੇਖਦੇ ਸੀ ਕਿ ਅਸੀਂ ਜਾਣਾ ਚਾਹੁੰਦੇ ਸੀ ਕਿ ਕਿੰਨਾ ਪਾਵਰਫੁਲ ਮੁਲਕ ਆ ਅੱਜ ਉਹਨੇ ਉਸ ਮੁਲਕ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਜੀ ਔਰ ਤੁਸੀਂ ਐਸੇ ਲੋਕਾਂ ਨੂੰ ਉਹਨੇ ਮਤਲਬ ਜਦੋਂ ਆਪਣੇ ਪਿੱਛੇ ਲਾ ਦਿੱਤਾ 70 ਮਿਲੀਅਨ ਲੋਕੀ ਬਹੁਤ ਲੋਕੀ ਹੁੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਕੂਕ ਕਲਾਨ ਬਣਾ ਦਿੱਤਾ ਜੀ ਜਿਹੜੇ ਜਿਹੜੇ ਸਾਡੇ ਨੌਜਵਾਨ ਉੱਥੇ ਅਮਰੀਕਾ ਜਾਣਾ ਚਾਹੁੰਦੇ ਸੀ ਮੈਨੂੰ ਤਾਂ ਤਰਸ ਆਉਂਦਾ ਵੀ ਏਦਾਂ ਦੇ ਮੁਲਕ ਜਾ ਕੇ ਤੁਸੀਂ ਕੀ ਕਰਾਉਂਦੇ ਤੁਹਾਡੀ ਤਾਂ ਤੁਹਾਨੂੰ ਤਾਂ ਉੱਥੇ ਖਤਮ ਹੋ ਜਾਓਗੇ ਹਾਂਜੀ ਹਾਂਜੀ ਅੱਜ ਤੇ ਅੱਜ ਦੇ ਜਿਹੜੇ ਜਿਹੜੇ ਉਸ ਮੁਲਕ ਦੇ ਲੋਕ ਜਿਹੜੇ ਉੱਥੇ ਰਹਿ ਰਹੇ ਨੇ ਮਿਸਟਰ ਓਬਾਮਾ ਵਰਗੇ ਉਹ ਵੀ 100% ਆਪਟੀਮਿਸਟਿਕ ਨਹੀਂ ਜਾ ਸਕਦਾ ਕਹਿੰਦੇ ਕਿ ਇੱਥੇ ਹਾਲਤ ਬਦਲ ਜਾਣਗੇ ਜੀ ਉਹ ਕਹਿੰਦੇ ਅਸੀਂ ਆਸ ਕਰ ਸਕਦੇ ਹਾਂ ਵੀ ਬਦਲਣਗੇ ਹਾਂਜੀ ਪਰ ਉਹ ਵੀ ਆਪਟੀਮਿਸਟਿਕਲੀ ਨਹੀਂ ਕਹਿ ਰਿਹਾ ਕਿ ਉਸ ਮੁਲਕ ਦੇ ਹਾਲਤ ਬਣ ਜਾਣੇ ਇਸ ਵੇਲੇ ਉਸ ਮੁਲਕ ਦੀ ਸਿਚੁਏਸ਼ਨ ਇਹ ਬਣ ਚੁੱਕੀ ਆ ਜੀ ਔਰ ਬਾਕੀ ਜਿਹੜੀ ਆਪਣੇ ਮੁਲਕ ਦੀ ਹਾਲਤ ਤਾਂ ਚਲੋ ਠੀਕ ਆ ਪਤਾ ਨਹੀਂ ਮੈਂ ਕਹਿ ਨਹੀਂ ਸਕਦਾ ਯੰਗਸਟਰ ਉੱਠਦੇ ਵੀ ਹੈਗੇ ਆ ਜਿਸ ਤਰ੍ਹਾਂ ਬਿਹਾਰ ਦੇ ਵਿੱਚ ਹੋਇਆ ਜੋ ਮੈਂ ਉਹਨਾਂ ਯੰਗਸਟਰ ਦੇ ਵਿੱਚ ਜੋਸ਼ ਦੇਖਿਆ ਤੇ ਮੈਨੂੰ ਉੱਥੋਂ ਆਸ ਵੀ ਲੱਗਦੀ ਆ ਇਹ ਦੂਜੀ ਗੱਲ ਹੈ ਕਿ ਨਾ ਜਿਹੜੇ ਜਿਹਨਾਂ ਦੇ ਧਰਮ ਦੇ ਨਾਂ ਤੇ ਤੁਸੀਂ ਕਿਸੇ ਕੌਮ ਧਰਮ ਦੇ ਨਾਂ ਤੇ ਕੌਮਾਂ ਨਹੀਂ ਬਣਦੀਆਂ ਰਾਈਟ ਇਹ ਤੁਹਾਡੀ ਸੰਸਕ੍ਰਿਤੀ ਸਾਂਝ ਹੈ ਜਿੱਥੇ ਕੌਮਾਂ ਬਣਦੀਆਂ ਰਾਈਟ ਇਹ ਐਵੇਂ ਥੋੜ੍ਹਾ ਜਿਹਾ ਭੁਲੇਖਾ ਹੈਗਾ ਇਹ ਤੁਸੀਂ ਮੈਨੂੰ ਦੱਸੋ ਜਿਹੜੇ ਮਿਲੀਅਨ ਲੋਕੀ ਸਵਾ ਮਣ ਕੇ ਸਰੀਰ ਤੇ ਤੁਰੇ ਫਿਰਦੇ ਆ ਉਹ ਕਿਸੇ ਕੌਮ ਨੂੰ ਕਿਸੇ ਪਾਸੇ ਲਾ ਸਕਦੇ ਆ ਇਹ ਸਿੱਧੀ ਜਿਹੀ ਗੱਲ ਹੈਗੀ ਆ ਇਹ ਤਾਂ ਚਾਰ ਦਿਨ ਸਤਾਰਾ ਹੈਗਾ ਇਹ ਖਤਮ ਹੋ ਜਾਣੇ ਹੈਗੇ ਆ ਇੱਦਾਂ ਨਹੀਂ ਬਿਲਕੁਲ ਨਹੀਂ ਹੈਗੀ ਕਿ ਉਸ ਮੁਲਕ ਦੇ ਵਿੱਚ ਜਾਗ੍ਰਿਤੀ ਨਹੀਂ ਹੈਗੀ
ਜਾਗਰਤੀ ਬਹੁਤ ਹੈ, ਲੇਕਿਨ ਜਿਹੜਾ ਢਾਂਚਾ ਨਾ ਗਰੀਬੀ ਦਾ ਢਾਂਚਾ ਜਿਹੜਾ ਆਮੀ ਆਵਾਜ਼ ਨਹੀਂ ਹੈ ਜੀ, ਉਸ ਕਰਕੇ ਉਹ ਥੱਲੇ ਜਾ ਰਿਹਾ ਹੈਗਾ। ਮੇਰਾ ਆਪਣਾ ਯਕੀਨ ਹੈ ਕਿ ਵਨ ਡੇ ਦੈਰ ਕੰਟਰੀ ਵਿਲ ਕਮ ਅਪ, ਇੰਨੀ ਇੰਨੀ ਨਹੀਂ ਹੈਗੀ। ਦੂਸਰੀ ਗੱਲ, ਤੁਸੀਂ ਆਪਣੇ ਸਮਾਜ ਦੀ ਗੱਲ ਕਰਦੇ ਆ, ਥੈਂਕ ਯੂ, ਤੁਸੀਂ ਮੈਂ ਇਸ ਮੁਲਕ ਜਾਣ ਕੇ ਨਾ ਲੋਕਾਂ ਨੂੰ ਅਕਲ ਨਹੀਂ ਆਈ। ਤੁਸੀਂ ਜਾਤ ਪਾਤ ਦੀ ਗੱਲ ਪਹਿਲਾਂ ਗੱਲ ਕਰਦੇ ਆ, ਜਿੰਨੀ ਇੱਥੇ ਇੱਥੇ ਆਣ ਕੇ ਜਾਤ ਪਾਤ ਖਤਮ ਹੋ ਜਾਣੀ ਚਾਹੀਦੀ ਸੀਗੀ ਜੀ। ਅਸੀਂ ਤਾਂ ਸਾਡ ਪਹਿਲਾਂ ਆਪਣੇ ਸਮਾਜ 'ਚ ਹੀ ਦੇਖ ਲਓ ਕਿ ਕੀ ਹੋ ਰਿਹਾ ਹੈਗਾ। ਆਹ ਜਿਹੜੀ ਅਨਪੜ੍ਹ ਔਰਤਾਂ ਤੁਸੀਂ ਲਿਆ ਕੇ ਮੁੜੇ ਬਿਠਾ ਦਿੰਦੇ ਆ, ਮੈਂ ਤੇਰੀ ਹੋ ਗਈ ਆ, ਮੈਂ ਤੇਰੀ ਹੋ ਗਈ ਆ, ਮੈਨੂੰ ਰੱਖ ਲਾ ਬਾਪੂ, ਮੈਨੂੰ ਰੱਖ ਲਾ ਬਾਬਾ ਜੀ, ਹੈਂ, ਇਹ ਬਾਬਿਆਂ ਦੇ ਮੁੜੇ ਪ੍ਰੀਆ ਸਰਦੀਆਂ ਉੱਥੇ ਕਹਿ ਰਹੀ ਮੈਨੂੰ ਰੱਖ ਲਾ, ਇਹ ਔਰਤ ਕਦੋਂ ਉੱਠੇਗੀ, ਇਹ ਸਮਾਜ ਕਦੋਂ ਉੱਠੇਗਾ, ਹੈਂ, ਇਹਨਾਂ ਨੇ ਤਾਂ ਆਪਣੇ ਸਮਾਜ ਨੂੰ ਖਤਮ ਕਰ ਦਿੱਤਾ। ਬਿਲਕੁਲ, ਥੈਂਕ ਯੂ ਜੀ ਤੁਹਾਡਾ ਕੰਟਰੀਬਿਊਸ਼ਨ ਦਾ, ਥੈਂਕ ਯੂ ਹਾਂਜੀ, ਥੈਂਕ ਯੂ ਭਜਨ ਸਿੰਘ ਜੀ, ਵੈਰੀ ਨਾਈਸ ਕੰਟਰੀਬਿਊਸ਼ਨ। ਹਾਂਜੀ, ਤੁਸੀਂ ਗੱਲ ਲੱਗੇ ਜਾਂ ਮੈਂ ਗੱਲ ਕਰਨ ਲੱਗਾ ਜੀ, ਐਕਚੁਅਲੀ ਸੁਪਰੀਮ ਕੋਰਟ ਨੇ ਹਾਂਜੀ ਫੈਸਲਾ ਦਿੱਤਾ 8 ਅਕਤੂਬਰ 2013 ਨੂੰ ਜੀ, ਵੀ ਇਹ ਜਿਹੜੀਆਂ ਮਸ਼ੀਨਾਂ ਹੈਗੀਆਂ ਆ ਇਹਨਾਂ ਨਾਲ ਜਿਹੜਾ ਇਲੈਕਸ਼ਨ ਆ ਇਮਾਨਦਾਰੀ ਨਾਲ ਨਹੀਂ ਹੋ ਸਕਦਾ, ਸਾਫ਼ ਸੁਥਰਾ ਨਹੀਂ ਹੋ ਸਕਦਾ, ਭਰੋਸੇ ਵਾਲੀਆਂ ਚੀਜ਼ਾਂ ਹੈ ਨਹੀਂ, ਇਹਨਾਂ 'ਚ ਹੇਰਾਫੇਰੀ ਹੋ ਸਕਦੀ ਆ, ਅਤੇ ਇਹਨੂੰ ਜੇ ਮਤਲਬ ਸਹੀ ਇਸਤੇਮਾਲ ਕਰਨਾ ਹੀ ਆ ਤਾਂ ਇਹਦੇ ਨਾਲ ਵੀ ਵੀ ਪੈਟ ਲੱਗਣਾ ਚਾਹੀਦਾ ਆ। ਕੀ ਹੁੰਦਾ ਪੂਰੇ ਨਾਲ ਦੱਸ ਦਿਓ, ਇਹ ਤਾਂ ਹੁਣ ਤੁਸੀਂ ਦੱਸੋ ਵੋਟ ਵੈਰੀਫਿਕੇਸ਼ਨ ਪੇਪਰ ਜਾਂ ਤਾਂ ਇਹ ਹੁਣ ਪਰ ਇਹੋ ਹੀ ਯੂਜ਼ ਨਹੀਂ ਕਰਦੇ। ਬਿਲਕੁਲ, ਆ ਹੁਣ ਵੀ ਉਹਨਾਂ ਨੂੰ ਲੱਗਦੀਆਂ ਨਹੀਂ ਗੀਆਂ, ਜੇ ਕਿਤੇ ਲੱਗਦੀ ਤਾਂ ਉਹਨੂੰ ਕਾਊਂਟ ਨਹੀਂ ਕਰਦੇ। ਬਿਲਕੁਲ ਹੈ ਜੀ, ਹੈ ਕਿ ਨਹੀਂ। ਹੁਣ ਇੱਕ ਇਹਨਾਂ ਜਿਹੜੇ ਇਲੈਕਸ਼ਨ ਹੈਗਾ ਬਿਹਾਰ ਦੇ ਇਲੈਕਸ਼ਨ ਦੇ ਵਿੱਚ ਕੇਸ ਹੋਇਆ, ਉੱਥੇ ਇੱਕ ਜਿਹੜੀ ਮਸ਼ੀਨ ਸੀਗੀ ਵੋਟਾਂ ਪਾਈਆਂ, ਵੀ ਵੀ ਪੈਟ ਵੀ ਲੱਗਾ ਸੀਗਾ, ਪਰ ਉਹਦੇ ਵਿੱਚ ਜਦੋਂ ਵੋਟਾਂ ਕਾਊਂਟ ਕਰਨ ਲੱਗੇ ਜਿਹੜੀ ਮਤਲਬ ਮਸ਼ੀਨ ਵਰਕ ਨਹੀਂ ਕੀਤੀ, ਉਹ ਕਹਿੰਦੇ ਚਲੋ ਮਸ਼ੀਨ ਨਹੀਂ ਚੱਲੀ ਅਤੇ ਜਿਹੜੀਆਂ ਵੀ ਵੀ ਪੈਟ ਹੈਗੀਆਂ ਪਰਚੀਆਂ ਜਿਹੜੀਆਂ ਉਹ ਗਿਣ ਲਓ, ਅਤੇ ਉਹਦੇ ਵਿੱਚੋਂ ਪਰਚੀਆਂ ਥੋੜ੍ਹੀਆਂ ਜਿਹੀਆਂ ਨਿਕਲੀਆਂ, ਜਾਂ ਕਿ ਉਹ ਮਤਲਬ 250 ਦੇ ਜਿਹੜੇ ਗੇੜ ਹੈਗੇ ਉਹ ਵੋਟਾਂ ਪਈਆਂ ਸੀ ਉੱਥੇ, ਮਤਲਬ 258 ਉਹ ਸਮਥਿੰਗ ਲੱਗਦਾ, ਅਤੇ ਪਰ ਜਿਹੜੀਆਂ ਪਰਚੀਆਂ ਨਿਕਲੀਆਂ ਉਹ ਪਤਾ ਨਹੀਂ 10-15 ਨਿਕਲੀਆਂ ਵਿੱਚੋਂ, ਥੋੜ੍ਹੀ ਕਰੋੜ ਦੇਖ ਲਈਏ। ਹਾਂਜੀ ਪਿਆਰੇ ਦਰਸ਼ਕੋ, ਦੇਖੋ ਇਹ ਆ ਕਿ ਬਿਹਾਰ ਦੇ ਵਿੱਚ ਤੇਜਸਵੀ ਯਾਦਵ ਜਿਹੜਾ ਉਹਦੀਆਂ ਰੈਲੀਆਂ ਬਹੁਤ ਹੋਈਆਂ, ਔਰ ਦੂਸਰੇ ਪਾਸੇ ਜਿਹੜਾ ਸੀਗਾ NDA ਜਿਹਦੇ ਵਿੱਚ ਮੋਦੀ ਹੁਣੀ ਅਤੇ ਮੋਦੀ ਅਤੇ ਬਾਕੀ BJP ਅਤੇ ਨਿਤੀਸ਼ ਕੁਮਾਰ ਹੈ ਜੀ, ਇਹਨਾਂ ਦੀਆਂ ਰੈਲੀਆਂ ਥੋੜ੍ਹਾ ਜਿਹਾ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਦੇਖੋ ਤੇਜਸਵੀ ਯਾਦਵ ਦੀਆਂ ਰੈਲੀਆਂ ਦੇ ਵਿੱਚ ਇੰਨਾ ਹਜੂਮ ਇਕੱਠਾ ਹੁੰਦਾ ਸੀ ਵੀ ਲੋਕ ਕਹਿੰਦੇ ਸੀਗੇ ਵੀ ਇਹ ਜਿੱਤਿਆ ਪਿਆ, ਔਰ ਜਿੱਥੋਂ ਤੱਕ ਵੀ ਇਹ ਹੈ ਕਿ ਈਵਨ ਮੋਦੀ ਦੀਆਂ ਰੈਲੀਆਂ ਜਾਂ ਨਿਤੀਸ਼ ਦੀਆਂ ਰੈਲੀਆਂ ਉਹ ਉੱਥੇ ਚਿਹਰਾ ਜਾਂ ਪੰਡਾਲ ਖਾਲੀ ਦਿਖਾਉਂਦੇ ਸੀਗੇ। ਹਾਂਜੀ, ਆ ਟੈਕਨੀਸ਼ੀਅਨ ਜੀ ਥੋੜ੍ਹਾ ਜਿਹਾ ਦਿਖਾਇਓ ਤਾਂ ਤੁਸੀਂ ਰੈਲੀਆਂ ਦੇ ਸੀਨ ਦੇਖਦੇ ਰਹੋ, ਦੇਖੋ ਕਿੰਨੀਆਂ ਕੁਰਸੀਆਂ ਖਾਲੀ ਆ, ਔਰ ਭਾਰਤ ਦਾ ਪ੍ਰਧਾਨ ਮੰਤਰੀ ਦੀ ਰੈਲੀ ਆ ਇਹ, ਦੇਖੋ 10,000 ਚੇਅਰ ਲਾਈ ਸੀਗੀ ਜਿਹਦੇ ਵਿੱਚ 2-3,000 ਬੰਦਾ ਉੱਥੇ ਆ, ਬਾਕੀ ਸਾਰੀਆਂ ਹਾਦਸਾ। ਔਰ ਇਹਦੇ ਮੁਕਾਬਲੇ 'ਤੇ ਦੂਜੀਆਂ ਰੈਲੀਆਂ ਜਿਹੜੀਆਂ ਸੀਗੀਆਂ ਤੇਜਸਵੀ ਯਾਦਵ ਦੀਆਂ ਉਹਦੇ ਵਿੱਚ ਹਜੂਮ ਜਿਹੜਾ ਹੈਗਾ ਬਹੁਤ ਹੀ ਲੋਕਾਂ ਦਾ ਹੜਾ ਆਇਆ ਸੀਗਾ। ਹਾਂਜੀ ਟੈਕਨੀਸ਼ੀਅਨ ਜੀ, ਅਗਲੀ ਜਿਹੜਾ ਦਿਖਾਇਓ ਜਿਹੜਾ ਹੈਗਾ, ਔਰ ਫਿਰ ਹੋਇਆ ਕਿ ਇੰਨਾ ਹਜੂਮ ਜਿਹਲੇ ਆਇਆ ਇਲੈਕਸ਼ਨ ਜਿਹਲੇ ਬੰਦ ਹੋਇਆ ਖਤਮ ਹੋਇਆ ਉਸ ਟਾਈਮ ਦੇ ਉੱਤੇ ਜਿਹੜੇ ਟੇਵੇ ਲੱਗਣੇ ਸ਼ੁਰੂ ਹੋ ਗਏ ਭਈ ਤੇਜਸਵੀ ਯਾਦਵ 100 ਮੋਦੀ ਵਾਲੀ ਆ, ਇਹ ਤਾਂ ਮੋਦੀ ਵਾਲੀ ਆ, ਤੇਜਸਵੀ ਯਾਦਵ ਜਿਹੜਾ ਉਹ ਤਕਰੀਬਨ 160 ਸੀਟਾਂ ਜਾਂ 62 ਸੀਟਾਂ ਉਹ ਲੈ ਕੇ ਬਿਲਕੁਲ ਜਿੱਤੇਗਾ। ਇਹਨੂੰ ਕਹਿੰਦੇ ਐਗਜ਼ਿਟ ਪੋਲ ਜਿਹੜਾ ਉਹਨਾਂ ਨੇ ਦਿਖਾਇਆ ਕਿ 160-165 ਸੀਟਾਂ ਲੈ ਕੇ 243 ਦੇ ਵਿੱਚੋਂ ਉਹਦੀ ਬਿਲਕੁਲ ਐਬਸੋਲਿਊਟ ਮਜੋਰਟੀ ਆ ਜਾਏਗੀ, ਪਰ ਜਿਹਲੇ ਰਿਜ਼ਲਟ ਆਇਆ ਐਕਚੁਅਲੀ ਉਹ ਬਿਲਕੁਲ ਉਲਟ ਹੋਇਆ। ਔਰ ਜਿਹੜਾ BJP ਗੱਠਬੰਧਨ ਸੀਗਾ NDA ਦਾ, ਉਹਨਾਂ ਨੂੰ 115 ਸੀਟਾਂ ਜੀ ਹੈ ਜੀ, ਔਰ ਤੇਜਸਵੀ ਯਾਦਵ ਜਿਹੜਾ 110 ਦੇ ਉੱਤੇ ਰਹਿ ਗਿਆ, ਉਹਨਾਂ ਨੂੰ 125 125 ਹਾਂਜੀ, ਉਹਨਾਂ ਨੂੰ 110 'ਚ ਰਹਿ ਗਿਆ। ਔਰ ਜਿਹੜੀਆਂ ਵੋਟਾਂ ਦੀ ਪਰਸੈਂਟੇਜ ਹੈ 37.3% ਜਿਹੜਾ NDA ਨੂੰ ਪਈਆਂ, BJP ਤਾਂ ਨਿਤੀਸ਼ ਮੋਦੀ 37.3%,
और 37.2% तेजस्वी यादव नू पईआं। एनडीए ग्रुप जिहड़ा आ ना उन्हां नू 12,000 कुछ मतलब वोटां सिर्फ 270 वोटां जिहड़ियां पईआं ना देखो ना कि 12,000 कुछ ज़्यादा पईआं और उहदे नाल 15 सीटां नू वध मिल गईआं। 15 सीटां कहिंदे वी इदां सीटां तुहानू इन्नीआं वध किदां मिल गईआं? 12,270 वोटां दे नाल 15 सीटां वध है जी। और फिर यह आ कि आर्गूमेंट ये कोर्टा दे विच भी सुप्रीम कोर्ट दे विच भी दिता जांदा कि जिहड़ी ईवीएम है सानू उहदी सहूलत सब तो वड्डी यह है कि वोटां बहुत हुंदियां जल्दी नाल वोटां पाउण दा ते वोटां गिणन दा फायदा आ। और इस इलैक्शन दे विच जिहड़ा बिहार दा होया प्यारे दर्शको वोटां तां पवाईआं सवेर तो ला के 8 बजे तो ला के तकालां दे 5-6 बजे तक, पर गिणती जिहड़ी वह बड़े मज़ेदार सीगी। 8 बजे शुरू होई रात दे दूजा सारा दिन लंघ गया, दूजी रात दे 2-3 बजे देखो तेजस्वी यादव दे जिहड़े जलूस जलदे जलसे सीगे उहदे विच किन्ना हजूम इकट्ठा होया। ਕੀ ਇਹ ਲੋਕ ਉੱਥੇ ਕੋਈ ਤਮਾਸ਼ਾ ਦੇਖਣ ਗਏ ਹੋ ਸੀ? ਬਿਲਕੁਲ, ਉਹ ਬਿਲਕੁਲ ਸਪੋਰਟਰ ਸੀਗੀ ਜਿੰਨੀ ਯੰਗ ਜਨਰੇਸ਼ਨ ਸੀਗੀ, ਕਿਉਂਕਿ ਤੇਜਸਵੀ ਯਾਦਵ ਦਾ ਇੱਕ ਏਜੰਡਾ ਸੀਗਾ ਕਿ ਮੈਂ ਤੁਹਾਨੂੰ ਨੌਕਰੀਆਂ ਦਊਂਗਾ, ਤੁਹਾਨੂੰ ਰੁਜ਼ਗਾਰ ਦਊਂਗਾ, ਔਰ ਇੱਥੇ ਤੁਹਾਨੂੰ ਦੂਜੇ ਮੁਲਕਾਂ ਦੇ ਦੂਜੇ ਸੂਬਿਆਂ 'ਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਇੱਥੇ ਕੰਮ ਕਰੋਗੇ, ਤੁਹਾਡੀ ਲੁੱਕ ਆਫਟਰ ਇੱਥੇ ਹੋਏਗੀ, ਤੁਹਾਨੂੰ ਸਿਹਤ ਦੀਆਂ ਸਹੂਲਤਾਂ ਮਿਲਣਗੀਆਂ। ਬਹੁਤ ਸਾਰੇ ਇਹੋ ਜਿਹੇ ਉਹਨਾਂ ਨੇ ਰੋਟੀ ਕੱਪੜਾ ਮਕਾਨ ਦੇ ਜਿਹੜੇ ਇਸ਼ੂ ਹੈਗੇ ਪਿਆਰੇ ਦਰਸ਼ਕੋ ਉਹ ਉਹਨਾਂ ਨੇ ਲਿਆਂਦੇ। ਪਰ ਅਖੀਰ ਇਹ ਕੀ ਹੋਇਆ ਕਿ ਜਿਹੜੇ ਵੋਟਾਂ ਗਿਣੀਆਂ ਸਿਰਫ ਉਹਨੂੰ ਵੋਟਾਂ ਹੈਗੀਆਂ ਕਿ 12,270 ਘੱਟ ਪਈਆਂ, ਔਰ ਉਹ ਵੀ ਹੈ ਕਿ 15 ਸੀਟਾਂ ਘੱਟ ਗਈਆਂ, 15 ਸੀਟਾਂ ਜਿਹੜੀਆਂ। ਔਰ ਸਾਰਾ ਦਿਨ ਚਲਾ ਗਿਆ ਗਿਣਦਿਆਂ ਨੂੰ, ਔਰ ਸਾਰੀ ਰਾਤ ਚਲੇ ਗਈ, ਸਵੇਰ ਦੇ 3 ਵਜੇ ਜਾ ਕੇ ਫੈਸਲਾ ਹੋਇਆ। ਜਿਹੜਾ ਇੱਕ ਹੋਰ ਉੱਥੇ ਕਰਕੇ ਜਿਹੜੀਆਂ ਪੋਸਟਲ ਵੋਟਾਂ ਜਿਹੜੀਆਂ ਹੈਗੀਆਂ ਨਾ, ਮਤਲਬ ਬਾਈ ਲੋ ਜਿਹੜਾ ਪੋਸਟਲ ਵੋਟਾਂ ਮਸ਼ੀਨਾਂ ਦੀ ਗਿਣਤੀ ਸ਼ੁਰੂ ਹੋਣ ਤੋਂ ਪਹਿਲਾਂ ਹੋਣੀਆਂ ਚਾਹੀਦੀਆਂ ਆ, ਔਰ ਫਿਰ ਉਹਨਾਂ ਦੀ ਗਿਣਤੀ ਵੀ ਕਰਦੇ 40 ਦਿਨਾਂ ਵਾਸਤੇ, ਉਹਨਾਂ ਦੀ ਵੀਡੀਓ ਔਰ ਉਹਨਾਂ ਦੀ ਜਿਹੜੀ ਹੈਗੀਆਂ ਵੋਟਿੰਗ ਸਾਰੀ ਉਹ ਰੱਖਣੀ ਚਾਹੀਦੀ ਸੰਭਾਲ ਕੇ ਰੈਕੋਰਡ ਵਾਸਤੇ, ਬਿਲਕੁਲ ਇਨ ਕੇਸ ਦੇ ਦੁਆਰਾ ਚੈੱਕ ਕਰਨੀ ਹੋਵੇ ਤਾਂ ਕਰ ਸਕਦੇ ਹਾਂ ਯੂਨੋ। ਪਰ ਇਹ ਜਿਹੜੀਆਂ ਮਗਰੋਂ ਚੁਣਦੇ ਆ ਇਹਨਾਂ ਨੇ ਮਗਰੋਂ ਗਿਣੀਆਂ, 119 ਜਿਹੜੇ ਕੈਂਡੀਡੇਟ ਸੀਗੇ ਆਪਣੇ ਤੇਜਸਵੀ ਗਰੁੱਪ ਦੇ ਮਹਾਂਗਠਬੰਧਨ ਦੇ, ਉਹਨਾਂ ਨੂੰ ਦੱਸ ਕੇ ਲਿਸਟ ਦਿਖਾ ਕੇ ਵੀ 119 ਤੁਹਾਡੇ ਜਿੱਤ ਚੁੱਕੇ ਆ ਹੁਣ ਤੱਕ, ਅਤੇ ਮਗਰੋਂ ਕਹਿੰਦੇ 109 ਹੀ ਜਿੱਤੇ ਆ। ਕਾਲ ਉਹਨਾਂ ਲਿਓ ਜੀ। ਹੈਲੋ ਜੀ, ਕੌਣ ਅਤੇ ਕਿੱਥੋਂ ਸਾਹਿਬ ਜੀ? ਜੈਗੁਰ ਦੇ ਜੈਭੀਮ ਜੀ, ਹੈਲੋ ਟੈਕਨੀਸ਼ੀਅਨ ਜੀ, ਕਾਲ ਦਾ ਹੁਣ ਟਾਈਮ ਹੈ ਨਹੀਂ ਗਾ, ਪਲੀਜ਼ ਕਾਲ ਨਾ ਲਿਓ। ਥੈਂਕ ਯੂ ਵੈਰੀ ਮੱਚ, ਕਾਲ ਡਰੋਪ ਹੋ ਗਈ ਆ। ਹਾਂਜੀ, ਤੁਸੀਂ ਕੀ ਕਹਿ ਰਹੇ? ਬਸ ਇਹੀ ਆ ਕਿ ਜਿਹੜਾ ਇਲੈਕਸ਼ਨ ਦਾ ਵੋਟਾਂ ਦਾ ਜਿਹੜਾ ਸਿਸਟਮ ਹੈ ਨਾ, ਇਹ ਹਰ ਤਰੀਕੇ ਨਾਲ ਜਿਹੜਾ ਹੈਗਾ ਬੈਲਟ ਪੇਪਰ ਨਾਲ ਹੀ ਹੋਣਾ ਚਾਹੀਦਾ, ਔਰ ਜਿਹੜੀਆਂ ਮਸ਼ੀਨਾਂ ਹੈਗੀਆਂ ਇਹ ਰਿਲਾਇਬਲ ਨਹੀਂ ਹੈ। ਹੁਣ ਮਸ਼ੀਨਾਂ ਦੀ ਗੱਲ ਹੈ, ਦੇਖੋ ਇੱਕ ਘਰ ਹਰੇਕ ਘਰ 'ਚ ਇੱਥੇ ਵਾਸ਼ਿੰਗ ਮਸ਼ੀਨਾਂ ਹੈਗੀਆਂ, ਯੂਨੋ ਮਾਈਕਰੋਵੇਵ ਹੈਗੇ ਆ, ਉਹਨੂੰ ਜਿੱਥੇ ਮਰਜ਼ੀ ਐਡਜਸਟ ਕਰ ਲਓ, ਜਿੱਦਾਂ ਮਰਜ਼ੀ ਚਲਾ ਲਓ, ਕਿੰਨੇ ਫੰਕਸ਼ਨ ਹੁੰਦੇ ਆ ਯੂਨੋ ਉਹੀ ਮਸ਼ੀਨਾਂ ਦੇ ਵਿੱਚ, ਇਹਨੂੰ ਜਿੱਦਾਂ ਮਰਜ਼ੀ ਸੈੱਟ ਕਰ ਸਕਦੇ, ਜਿੱਦਾਂ ਮਰਜ਼ੀ ਇਹਨੂੰ ਕਰਦੇ ਉਹ ਕਰਦੇ ਹੈਗੇ ਆ ਯੂਨੋ। ਸੋ ਇਸ ਵੱਡੀ ਹੇਰਾ ਫੇਰੀ ਹੈ, ਬਿਲਕੁਲ ਦੇਖੋ ਇਹ ਆ ਕਿ ਉਹਨਾਂ ਨੇ ਹਕੂਮਤ ਬਣਾ ਲਈ ਰਲ ਕੇ, 2-3-4 ਪਾਰਟੀਆਂ ਜਿਹੜੀਆਂ ਛੋਟੀਆਂ ਵੀ ਸੀਗੀਆਂ। ਔਰ ਅੱਜ ਦੀ ਇਹ ਖਬਰ ਹੈਗੀ ਆ ਕਿ ਉਹਨਾਂ ਦਾ ਇੱਕ ਮੰਤਰੀ ਜਿਹੜਾ ਹੈਗਾ, ਅਸੀਂ ਪਿਛਲੇ ਹਫ਼ਤੇ ਦੱਸਿਆ ਹੈਗਾ, ਤਕਰੀਬਨ 34% ਜਿਹੜੇ ਆ ਚੁਣ ਕੇ ਗਏ ਆ, ਉਹਦੇ ਵਿੱਚੋਂ 34% ਜਿਹੜੇ ਆ ਦਾਗੀ ਆ ਐਮਐਲਏ, ਔਰ ਉਹਨਾਂ ਦੇ ਉੱਤੇ ਕੇਸ ਚੱਲਦੇ ਪਿਆਰੇ ਦਰਸ਼ਕੋ। ਔਰ ਕੇਸ ਵੀ ਆ ਬੜੇ ਬੜੇ ਜਿਹੜੇ ਹੈਗੇ ਆ, ਇਨਾਮੀਆਂ ਕੇਸ ਹੈਗੇ ਆ, ਬਲਾਤਕਾਰ ਦਾ ਹੋਇਆ, ਇਹ ਜਿਹੜਾ ਹੈਗਾ ਕਤਲ ਦੇ ਕੇਸ ਹੈਗੇ, ਫੌਜਦਾਰੀ ਦੇ ਕੇਸ ਹੈਗੇ, ਹੇਰਾਫੇਰੀ ਦੇ ਕੇਸ ਹੈਗੇ ਆ, ਅਗਵਾ ਕਰਨ ਦੇ ਕੇਸ ਹੈਗੇ ਆ। ਔਰ ਇੱਕ ਜਿਹੜਾ ਸੀਗਾ MLA, ਉਹਨੂੰ ਮਿਨਿਸਟਰ ਬਣਾਇਆ, ਐਜੂਕੇਸ਼ਨ ਮਿਨਿਸਟਰ ਬਿਹਾਰ ਦਾ ਜਿਹਾ, ਹਾਂਜੀ, ਇਹ ਉਹਨੇ ਅੱਜ ਅਸਤੀਫਾ, ਮੇਵਾ ਲਾਲ ਚੌਧਰੀ, ਹਾਂਜੀ ਮੇਵਾ ਲਾਲ ਚੌਧਰੀ, ਉਹਨੂੰ 3-4 ਦਿਨ ਬਾਅਦ ਉਹਨੂੰ ਅਸਤੀਫਾ ਦੇਣਾ ਪਿਆ, ਕਿਉਂਕਿ ਉਹ ਵੀ ਉਹਨਾਂ ਇਨਾਮੀਆਂ ਦੇ ਵਿੱਚ 34% ਦੇ ਵਿੱਚ 2017 ਵਿੱਚ ਵੀ ਉਹਦੇ ਕੋਲ ਅਸਤੀਫਾ ਲਿਆ ਸੀਗਾ, ਹਾਂਜੀ ਉਦੋਂ ਜਿਹੜੇ ਮਤਲਬ ਗਵਰਨਰ ਜਨਰਲ ਸੀਗੇ ਆਪਣੇ ਬਿਹਾਰ ਦੇ ਨਾ, ਉਹਦੇ ਆਪਣੇ ਜਿਹੜੇ ਹੁਣ ਪ੍ਰਾਈਮ ਮਿਨਿਸਟਰ ਹੈਗੇ ਰਾਮਨਾਥ ਕੋਵਿੰਦ, ਉਹ ਇੱਥੇ ਗਵਰਨਰ ਸੀਗੇ, ਹਾਂਜੀ ਹਾਂਜੀ, ਉਦੋਂ ਵੀ ਇਹਨੂੰ ਰਿਜ਼ਾਈਨ ਕਰਨਾ ਪਿਆ ਸੀਗਾ, ਬਿਲਕੁਲ ਉਹਨਾਂ ਨੇ ਆਰਡਰ ਕੀਤਾ ਸੀਗਾ, ਸਿੱਖਿਆ ਮੰਤਰੀ ਬਣਾਇਆ, ਇਹਦੀ ਇਨਕੁਆਇਰੀ ਦਾ ਆਰਡਰ ਕੀਤਾ, ਦੈਟਸ ਰਾਈਟ, ਹਾਂਜੀ। ਔਰ ਇੱਕ ਹੋਰ ਵੀ ਆ ਦੱਸਦੇ, ਕਹਿੰਦੇ 27 ਮਈ 2019 ਨੂੰ ਇਹਦੀ ਵਾਈਫ
मतलब वो घर नूं अग लग गई और उहदे विच उह जाके सड़के मर गई है और वह भी जिहड़ा शक दे घेरे च हैगा छत दे घेरे से उहदे उत्ते भी कहिंदे हुण पता लगा वी उहते इनकुआरी होणी है इस करके रिजाइन करना पै गया। मेरे कहण तों मतलब यह हैगा मकसद दविंदर जी कि हाले पार्लीमेंट बनी आ एक ट्वीट किसी ने किया कहिंदा डेमोक्रेसी नाल किया बलात्कार उसकी नजायज पैदाइश है नीतीश कुमार जी है जी ये मेरा नहीं है नजायज सोशल मीडिया है जी नीतीश कुमार और नाल ही कहिंदे आ कि सिघासन जड़ा वो इसलिए नीतीश का और शासन बीजेपी का हुकूमत सिघासन ते उन्हें बिठाता जिदा इतने इंग्लैंड राणी बिठा ली हुआ काम उहदा कोई नहीं हैगा और हुकूमत जिहड़ी इत्थे पार्लीमेंट कर रही इसे तरह बीजेपी ने हुकूमत करनी है और जिहड़े पोस्ट दिंदे आ पावर नहीं दिंदे हाँ पर सानू पावर भी चाहिए आ साडे चाहिए पावर भी कोल चाहिए इसे तरह साढ़े 131 बत्तियां नू रिजर्व जिहड़े आ उन्हां नू पोस्टां दित्तियां आ पावर कोई नहीं उन्हां दे कोल। बाबा साहब ने यही कहा सीगा कि जे तुसीं चाहुंदे कि तुहाडी कौम तरक्की करे खुशहाल होवे तुहानूं कानून बनाउण ते कानूनां नूं लागू करन दी ताकत अपने हत्थ च लैणी चाहीदी है। बिल्कुल बिल्कुल उस पोजीशन सानूं होना चाहीदा और उन्ना चिर होना असंभव लगता है जिन्ने चिर ईवीएम मशीनां चल हैगियां। बिल्कुल बिल्कुल सो इन्हां दे खात्मे लई संघर्ष करना चाहिए जागृत होना चाहिए जो कोई हाक दे तो फिर सड़क पर आना चाहिए। बिल्कुल है जी प्यारे दर्शकों असी टाइम की समाप्ति ना बड़ी जल्दी जा रहे हैं और अगले हफ्ते असी विधान दे उत्ते क्योंकि विधान डे है कंस्टीट्यूशन डे हैगा 26 नवंबर का उहदे उत्ते प्रोग्राम लैके आवांगे। प्लीज़ साडा इस तरह साथ देंदे रहना जिन्हां जिन्हां ने टैलीफोन करके प्रोग्राम दे विच हिस्सा पाया साडा साथ दिता असी उन्हां दे तह दिलों धन्नवादी हाँ और जिहड़ा असी अज सियासत दी गल कीती है ये अगले हफ्ते भी इस तरह चलेगी और ईवीएम जिहड़ा हैगा बिल्कुल ये गलत हैगा अनकंस्टीट्यूशनल हैगा और बिल्कुल इन्हें जिहड़ा हैगा साडे हकां दे बिल्कुल खिलाफ हैगा। हाँ जी तुसीं की कहना अपने हकां लई लड़ना हरेक आदमी का फर्ज बनता हैगा। बिल्कुल और हकां लई लड़ के हकां नूं हासिल करना चाहिए हैगा। साडे वल्लों जय गुरदेव जय भीम जय भारत। टाइम खत्म हो गया। थैंक यू थोड़ा प्यारे दर्शकों।